ਦਸ ਪੰਜਾਬੀ ਦੇ ਵਿਸ਼ੇਸ਼ ਮੁੱਦਾ ਪ੍ਰੋਗਰਾਮ ਦੇ ਵਿੱਚ ਸੂਝਵਾਨ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਮੰਦਭਾਗੀ ਘਟਨਾ ਜਿਹੜੀ ਸਾਡੇ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ, ਸਾਰੇ ਇਲਾਕਾ ਵਾਸੀਆਂ ਨੂੰ ਹੀ ਨਹੀਂ ਬਲਕਿ ਜਿੱਥੇ ਜਿੱਥੇ ਤੱਕ ਵੀ ਇਸ ਦੀ ਗੂੰਜ ਗਈ ਹੈ, ਹਰ ਇੱਕ ਦਾ ਸਿਰ ਸ਼ਰਮ ਨਾਲ ਚੁੱਕਿਆ ਹੈ। ਜੇਕਰ ਸਿਰਫ ਆਪਣੇ ਤੱਕ ਗੱਲ ਰਹਿੰਦੀ ਤਾਂ ਹੋਰ ਗੱਲ ਸੀ। ਕਿਤਨਾ ਅਫਸੋਸ ਔਰ ਹੈਰਾਨੀ ਦੀ ਗੱਲ ਹੈ ਕਿ ਇੱਥੋਂ ਦੇ ਨੈਸ਼ਨਲ ਮੀਡੀਆ ਨੇ ਵੀ ਵੀਡੀਓਸ ਔਰ ਖਬਰਾਂ ਰਾਹੀਂ ਉਸ ਨੂੰ ਇਤਨਾ ਪ੍ਰਚਾਰਿਆ ਪ੍ਰਸਾਰਿਆ ਹੈ, ਉਸ ਨੂੰ ਇਤਨੀ ਜ਼ਬਰਦਸਤ ਨਸ਼ਰ ਕੀਤਾ ਹੈ ਕਿ ਸਾਡਾ ਇਮੇਜ, ਸਾਡੀ ਦਿੱਖ, ਸਾਡੀ ਪਛਾਣ ਉਹ ਬੁਰੀ ਤਰ੍ਹਾਂ ਬਲੁੰਦਰੀ ਗਈ ਹੈ। ਇਸ ਦੇ ਪਿੱਛੇ ਪਿਛੋਕੜ ਭਾਵੇਂ ਜਿਤਨਾ ਮਰਜ਼ੀ ਵੱਡਾ ਹੋਏ, ਪਰ ਜਿਹੜੀ ਘਟਨਾ ਵਾਪਰ ਜਾਂਦੀ ਹੈ ਸਿਰਫ ਉਹ ਸਾਹਮਣੇ ਪ੍ਰਤੱਖ ਰੂਪ ਵਿੱਚ ਆਉਂਦੀ ਹੈ ਔਰ ਕਿਸੇ ਵੀ ਪੱਖੋਂ ਇਸ ਨੂੰ ਕੋਈ ਵੀ ਸੂਝਵਾਨ ਵਿਅਕਤੀ ਜਾਂ ਕੋਈ ਵੀ ਸਿੱਖ ਅਖਵਾਉਣ ਵਾਲਾ ਇਸ ਨੂੰ ਕਤਈ ਬਰਦਾਸ਼ਤ ਨਹੀਂ ਕਰ ਸਕਦਾ, ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਸ ਨੂੰ ਜਾਇਜ਼ ਕਰਾਰ ਨਹੀਂ ਦੇ ਸਕਦਾ। ਇਹ ਜੋ ਘਟਨਾ ਵਾਪਰੀ ਹੈ ਇਸ ਦੇ ਬਾਰੇ ਸਾਡੇ ਨਾਲ ਗੱਲ ਕਰਨ ਲਈ, ਜੋ ਇਸ ਸਾਰੇ ਵਰਤਾਰੇ ਨਾਲ ਸੰਬੰਧਿਤ ਹਨ, ਜਿਨ੍ਹਾਂ ਦਾ ਇਸ ਨਾਲ ਕਾਫੀ ਨੇੜਲਾ ਸੰਬੰਧ ਹੈ, ਜੋ ਇਸ ਦੇ ਬਾਰੇ ਭਰਪੂਰ ਜਾਣਕਾਰੀ ਰੱਖਦੇ ਹਨ, ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਹਨ। ਅਸੀਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਨਾਲ ਸਟੂਡੀਓ ਵਿੱਚ ਸ਼ਾਮਿਲ ਹੋਣ ਲਈ। ਪਹਿਲਾਂ ਸਰ ਰਘਬੀਰ ਸਿੰਘ ਜੀ ਸੁਭਾਨਪੁਰ, ਜੋ ਕਿ ਗੁਰਦੁਆਰਾ ਸਾਹਿਬ ਦੇ 2000 ਤੋਂ 2003 ਤੱਕ ਪ੍ਰਧਾਨ ਰਹਿ ਚੁੱਕੇ ਹਨ। ਸਰ ਰਘਬੀਰ ਸਿੰਘ ਜੀ ਸੁਭਾਨਪੁਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਹਨਾਂ ਦੇ ਨਾਲ ਹਨ ਸਰ ਗੁਰਮੇਜ ਸਿੰਘ ਜੀ, ਜਿਹੜੇ ਕਿ ਅਗਲੇ ਸਾਲ ਜਿਨ੍ਹਾਂ ਨੇ ਇੱਥੋਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਜਿਹੜੀ ਸੁਸਾਇਟੀ ਹੈ, ਸਿੱਖ ਸੈਂਟਰ, ਉਸ ਦੇ ਆਉਣ ਵਾਲੇ ਸਾਲ ਦੇ ਵਿੱਚ ਇਹ ਪ੍ਰਧਾਨ ਨਾਮਜ਼ਦ ਹੋਏ ਹਨ 2011 ਲਈ। ਸਰ ਗੁਰਮੇਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਇਹਨਾਂ ਦੇ ਨਾਲ ਜਿਹੜੇ ਸਾਡੇ ਸਰਪੰਚ ਸਾਹਿਬ ਹਨ, ਸਰ ਹਿੰਮਤ ਸਿੰਘ ਜੀ ਸਰਪੰਚ, 2009 ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰਧਾਨ ਰਹੇ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਜ਼ਿਆਦਾ ਕੁਛ ਕਹਿਣ ਦੀ ਕੋਈ ਜ਼ਰੂਰਤ ਵੀ ਨਹੀਂ ਔਰ ਨਾ ਹੀ ਮੈਂ ਕੁਛ ਕਹਿ ਸਕਦਾ ਹਾਂ। ਜੋ ਕੁਛ ਆਪਨੇ ਉਹ ਕਲਿਪਿੰਗਸ ਦੇਖੀਆਂ ਹਨ, ਜੋ ਕੁਛ ਕਲਿਪਿੰਗਸ ਦਿਖਾਈ ਗਈ ਹੈ, ਉਸ ਦੇ ਬਾਅਦ ਕੀ ਇਸ ਨੂੰ ਕਿਸੇ ਵੀ ਪੱਖੋਂ, ਕਿਸੇ ਵੀ ਪੱਖ ਤੋਂ, ਕਿਸੇ ਵੀ ਤਰੀਕੇ ਦੇ ਨਾਲ, ਕੀ ਦੋ ਸਵਾਲ ਹਨ, ਕੀ ਇਸ ਨੂੰ ਜਾਇਜ਼ ਕਰਾਰ ਦਿੱਤਾ ਜਾ ਸਕਦਾ ਹੈ? ਕੀ ਇਹ ਸਾਰੀ ਕੌਮ ਲਈ ਸ਼ਰਮਨਾਕ ਵਰਤਾਰਾ ਨਹੀਂ ਹੈ? ਪਹਿਲਾਂ ਸਰ ਰਘਬੀਰ ਸਿੰਘ ਜੀ ਸੁਭਾਨਪੁਰੇ ਦੇ ਬਾਰੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹਨ ਕਿ ਜੋ ਵੀ ਘਟਨਾ ਵਾਪਰੀ ਉਹ ਬਹੁਤ ਮੰਦਭਾਗੀ, ਇਸ ਨਾਲ ਸਿੱਖ ਕੌਮ ਨੂੰ ਬਹੁਤ ਠੇਸ ਪਹੁੰਚੀ, ਅਸੀਂ ਸਾਰੇ ਮਹਿਸੂਸ ਕਰਦੇ ਹਾਂ। ਇਹ ਹੁਣ ਦੀ ਗੱਲ ਨਹੀਂ, ਸ਼ੁਰੂ ਤੋਂ ਹੀ ਅਸੀਂ ਹਮੇਸ਼ਾ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਘਰ ਚਲਾਉਣ ਵਿੱਚ ਵਿਸ਼ਵਾਸ ਰੱਖਿਆ। ਇਸੇ ਕਰਕੇ ਇਹ ਲੜਾਈ ਝਗੜੇ ਦੇ ਵਿੱਚੋਂ ਹੀ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ 1998 'ਚ ਹੋਂਚ ਆਇਆ। ਸਾਡਾ ਇੱਕ ਭਾਈਚਾਰਾ ਜਿਹਦੇ ਮਜੋਰਟੀ ਸੰਗਤ ਜਿਹੜੀ 1998 'ਚ ਗੁਰੂ ਘਰ ਬਣਾ ਕੇ, ਨਾਲ ਹੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਤਕਰੀਬਨ 13 ਸਾਲ ਹੋ ਗਏ ਗੁਰਦੁਆਰੇ ਚੱਲਦੇ ਨੂੰ, 12 ਸਾਲ ਇਸ ਗੁਰਦੁਆਰੇ ਦੇ ਵਿੱਚ ਕੋਈ ਵੀ ਮਾੜੀ ਘਟਨਾ ਨਹੀਂ ਵਾਪਰੀ। ਬਹੁਤ ਜ਼ਿਆਦਾ ਸਿੱਖ ਕੌਮ ਦਾ ਮਾਣ ਇਸ ਗੁਰੂ ਘਰ ਕਰਕੇ ਉੱਚਾ ਹੋਇਆ। ਜਿੰਨੇ ਵੀ ਇੰਡੀਆ ਤੋਂ ਜਾਂ ਕਿਤੋਂ ਵੀ ਕੋਈ ਲੀਡਰ ਜਾਂ ਹੋਰ ਆਉਂਦੇ ਸਨ, ਬਹੁਤ ਸਤਿਕਾਰ ਦਿੱਤਾ ਅਤੇ ਇਸ ਗੁਰਦੁਆਰੇ ਦੀਆਂ ਐਗਜ਼ੈਂਪਲਾਂ ਜਿਹੜੀਆਂ ਸੀ ਪੂਰੇ ਵਰਲਡ ਵਿੱਚ ਦਿੱਤੀਆਂ ਗਈਆਂ ਕਿ ਬਾਬਾ ਮੱਖਣ ਸ਼ਾਹ ਲਬਾਣਾ ਅਜਿਹਾ ਗੁਰੂ ਘਰ ਹੈ ਜਿਸ ਦੀ ਸਟੇਜ ਨੰਬਰ 1 ਹੈ। ਅਸੀਂ ਇੱਥੇ ਇਲੈਕਸ਼ਨ ਵੀ ਕਦੀ ਨਹੀਂ ਕਰਾਈ, ਅਸੀਂ ਆਪਸ ਵਿੱਚ ਬੈਠ ਕੇ ਆਪਸ ਵਿੱਚ ਪ੍ਰਧਾਨ ਬਣਾ ਲੈਂਦੇ ਹਾਂ। ਸੰਨ 2007 ਵਿੱਚ ਅਸੀਂ ਇੱਕ ਪਰੰਪਰਾ ਸ਼ੁਰੂ ਕੀਤੀ ਕਿ ਆਉਣ ਵਾਲੇ 4 ਸਾਲਾਂ ਲਈ 4 ਪ੍ਰਧਾਨ ਨਾਮਜ਼ਦ ਕਰ ਦਿੱਤੇ, ਜਿਨ੍ਹਾਂ ਵਿੱਚ ਸੰਨ 2008 ਵਿੱਚ ਕੁਲਦੀਪ ਸਿੰਘ ਜੀ ਖਾਲਸਾ, ਉਹਨੇ 1 ਸਾਲ ਕਰਕੇ ਸੰਗਤਾਂ ਤੋਂ ਫਤਿਹ ਬੁਲਾਈ, ਛੁੱਟੀ ਕਰ ਲਈ। ਉਸ ਤੋਂ ਬਾਅਦ ਆ ਗਏ ਸਾਡੇ 2009 'ਚ ਸਰਦਾਰ ਹਿੰਮਤ ਸਿੰਘ ਸਰਪੰਚ ਸਾਹਿਬ ਜੋ ਨਾਲ ਬੈਠੇ ਹਨ, ਉਹਨਾਂ ਵੀ 1 ਸਾਲ ਸੇਵਾ ਜੋ ਸੰਗਤਾਂ ਨੇ ਬਖਸ਼ੀ ਬਹੁਤ ਵਧੀਆ ਤਰੀਕੇ ਨਾਲ ਕਰਕੇ। ਉਹਨਾਂ ਨੇ 2010 ਵਿੱਚ ਜੋ ਆਪਣੀ ਭਾਣਗੀ
ਜਰਨੈਲ ਸਿੰਘ ਜੀ ਨੂੰ ਸੌਂਪ ਦਿੱਤੀ ਕਿਉਂਕਿ ਉਹ ਪਹਿਲਾਂ ਹੀ ਨਾਮਜ਼ਦ ਸਨ। ਅਤੇ ਉਸ ਤੋਂ ਬਾਅਦ ਸੰਨ 2011 ਵਿੱਚ ਜੋ ਗੁਰਮੇਲ ਸਿੰਘ ਜੀ ਬੈਠੇ ਮੇਰੇ ਨਾਲ, ਉਹਨਾਂ ਨੇ ਪ੍ਰਧਾਨਗੀ ਕਰਨੀ ਸੀ। ਅਤੇ ਸਾਡਾ ਪ੍ਰੋਗਰਾਮ ਬਹੁਤ ਵਧੀਆ ਚੱਲਦਾ ਰਿਹਾ। ਜਦੋਂ ਜਰਨੈਲ ਸਿੰਘ ਦੀ ਪ੍ਰਧਾਨਗੀ ਛੱਡਣ ਦਾ ਮੌਕਾ ਆਇਆ ਤਾਂ ਇਸ ਨੇ 15 ਦਿਨ ਪਹਿਲਾਂ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਕਿ ਇੱਥੇ ਇਲੈਕਸ਼ਨ ਹੋਣੀ ਚਾਹੀਦੀ। ਅਸੀਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਸ ਗੁਰੂ ਘਰ ਵਿੱਚ ਕਦੀ ਇਲੈਕਸ਼ਨ ਨਹੀਂ ਹੋਈ ਤਾਂ ਇਸ ਨੂੰ ਕੋਰਟਾਂ ਵਿੱਚ ਨਾ ਘਸੀਟੋ, ਇਹਦਾ ਨਾਮ ਬਹੁਤ ਬਦਨਾਮ ਹੁੰਦਾ। ਪਰ ਇਹਨਾਂ ਦੇ ਕੁਛ ਭਾਈਚਾਰੇ ਦੇ ਲੋਕਾਂ ਦੀ ਚੁੱਕ ਕਰਕੇ ਜਾਂ ਆਪਣਾ ਜੋ ਵੀ ਦਿਮਾਗ ਦੇ ਹਿਸਾਬ ਨਾਲ ਚੱਲਦਿਆਂ ਕਿ ਪ੍ਰਧਾਨਗੀ ਛੱਡਣ ਦੀ ਗੱਲ ਨਾ ਕਰਨ ਕਰਕੇ ਇਸ ਨੇ ਉਹ ਕੋਰਟ ਵਿੱਚ ਕੇਸ ਲੈ ਗਏ ਅਤੇ ਜਿਸ ਕਰਕੇ ਸਾਡੀ ਬਦਨਾਮੀ ਵੀ ਹੋਈ ਅਤੇ ਇਸ ਨੂੰ ਸਟੇਅ ਔਡਰ ਮਿਲ ਗਿਆ। ਅਤੇ ਇਸ ਕਰਕੇ ਅੱਜ ਤੱਕ ਇਹ ਗੁਰਦੁਆਰੇ ਦਾ ਪ੍ਰਧਾਨ ਹੈ। ਤੋ ਪਿਛਲੇ ਇਸੇ ਮਹੀਨੇ 18 ਅਪ੍ਰੈਲ ਨੂੰ ਜੋ ਇਸਨੇ ਪਟੀਸ਼ਨ ਦਾਇਰ ਕੀਤੀ ਸੀ ਕੋਰਟ ਦੇ ਵਿੱਚ, ਉਹ ਇਹਦੀ ਪਟੀਸ਼ਨ ਡਿਨਾਈਡ ਹੋ ਗਈ। ਪਰ ਇਹ ਪ੍ਰਧਾਨਗੀ ਛੱਡਣ ਦੇ ਵਿੱਚ ਇਹ ਕੁਬੇ ਤਿਆਰ ਨਹੀਂ ਸੀ। ਦੂਸਰੇ ਪਾਸੇ ਜੋ ਅਸੀਂ ਪਟੀਸ਼ਨ ਦਾਇਰ ਕੀਤੀ ਸੀ ਉਹ ਵੀ ਜੱਜ ਨੇ ਡਿਨਾਈਡ ਕਰ ਦਿੱਤੀ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਸਾਨੂੰ ਕਿਹਾ ਵੀ ਜੋ ਵੀ ਤੁਹਾਡਾ ਸੰਵਿਧਾਨ ਹੈ ਗੁਰੂ ਘਰ ਦਾ, ਉਹ ਆਪਣਾ ਪ੍ਰੋਗਰਾਮ ਚਲਾ ਸਕਦਾ। ਅਤੇ ਉਹ ਜੋ ਬੋਰਡ ਆਫ ਟਰੱਸਟ ਹੈ, ਕਿਸੇ ਵੀ ਸੰਸਥਾ ਦੇ ਵਿੱਚ ਜਦੋਂ ਐਡਜੈਕਟ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿਹੜਾ ਬੋਰਡ ਆਫ ਟਰੱਸਟ ਹੈ ਉਹ ਆਪਣਾ ਗੁਰੂ ਘਰ ਦੀ ਕਾਰਵਾਈ ਜਿਹੜੀ ਹੈ ਜਾਂ ਸਟੇਜ ਜਾਂ ਦੂਸਰੇ ਪ੍ਰੋਗਰਾਮ ਚਲਾਉਂਦਾ। ਉਸ ਵਿੱਚ ਫਰਾਈਡੇ ਜੇ ਦੀਵਾਨ ਸਨ, ਉਹ ਸਾਡੇ ਚੇਅਰਮੈਨ ਸਰਦਾਰ ਰਣਜੀਤ ਸਿੰਘ ਜੀ ਮਹਿਮਦਪੁਰ ਅਤੇ ਉਹਨਾਂ ਦੇ ਨਾਲ ਜੋ ਬੋਰਡ ਆਫ ਟਰੱਸਟ ਦੇ ਸੈਕਟਰੀ ਹਨ ਸਰਦਾਰ ਓਂਕਾਰ ਸਿੰਘ ਜੀ ਜਲਾਲਪੁਰ, ਉਹਨਾਂ ਨੇ ਸਟੇਜ ਚਲਾਈ। ਤਾਂ ਇਹਨਾਂ ਨੇ ਸੈਚਰਡੇ ਬਹੁਤ ਵੱਡਾ ਇਕੱਠ ਕਰਕੇ ਇੱਕ ਸਾਈਡ 'ਤੇ ਕੁਛ ਬਾਹਰੋਂ ਲੋਕ ਮੰਗਾ ਕੇ ਜਿਨ੍ਹਾਂ ਨੂੰ ਪੈਸੇ ਦਿੱਤੇ ਗਏ ਸਨ ਜਾਂ ਹੋਰ ਜੋ ਈਰਖਾਲੂ ਹਨ ਇਸ ਗੁਰੂ ਘਰ ਦੇ ਉਹਨਾਂ ਨੂੰ ਇਕੱਠਿਆਂ ਕਰਕੇ ਇਹਨਾਂ ਨੇ ਕਿਹਾ ਵੀ ਸਟੇਜ 'ਤੇ ਕਬਜ਼ਾ ਕਰਨਾ ਸੰਡੇ, ਅਸੀਂ ਜਿਹੜਾ ਵੀ ਬੰਦਾ ਆਇਆ ਉਸ ਨੂੰ ਵੱਢ ਦੇਣਾ, ਅਸੀਂ ਮਾਰ ਦੇਣਾ। ਕੁਝ ਬੰਦੇ ਉੱਥੇ ਬੈਠੇ ਸਨ, ਉਹਨਾਂ ਨੇ ਸਾਨੂੰ ਵੀ ਕਾਲ ਕੀਤੀ, ਜਿਨ੍ਹਾਂ ਵਿੱਚੋਂ ਇੱਕ ਮੈਂ ਵਿਸ਼ੇਸ਼ ਨਾਂ ਜ਼ਿਕਰ ਕਰਾਂਗਾ, ਬਾਬਾ ਰਜਿੰਦਰ ਸਿੰਘ ਜੀ ਲਾਲੀ। ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਰਣਵੀਰ ਸਿੰਘ ਜੀ, ਉਹਨਾਂ ਦੀ ਕਾਲ ਆ ਰਹੀ ਹੈ, ਅਸੀਂ ਮੀਟਿੰਗ ਕੀਤੀ ਹੈ ਅਤੇ ਤੁਹਾਡੇ ਹਾਲਾਤ ਬੜੇ ਖਰਾਬ ਲੱਗਦੇ ਹਨ, ਕੋਈ ਰਸਤਾ ਦੱਸੋ, ਆਪਾਂ ਕਿਸੇ ਨਾ ਕਿਸੇ ਤਰੀਕੇ ਹੱਲ ਲੱਭੀਏ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਵੇਖੋ, ਜੇ ਆਪਾਂ ਜਾਈਏ ਗੁਰੂ ਘਰ ਦੇ ਸੰਵਿਧਾਨ ਦੇ ਮੁਤਾਬਕ ਤਾਂ ਜੇ ਬੋਰਡ ਆਫ ਟਰੱਸਟ ਚਲਾ ਰਿਹਾ, ਮੈਂ ਇੱਕ ਤੁਹਾਨੂੰ ਔਫਰ ਦਿੰਦਾ, ਮੈਂ ਕਿਸੇ ਨਾਲ ਸਲਾਹ ਨਹੀਂ ਕੀਤੀ, ਪਰ ਅਸੀਂ ਆਪਣੇ ਬੰਦੇ ਐਗਰੀ ਕਰ ਲਾਂਗੇ, ਜੇ ਐਤਵਾਰ ਬਹੁਤ ਜ਼ਿਆਦਾ ਪ੍ਰੋਬਲਮ ਹੈ ਅਤੇ ਆਪਾਂ ਗੁਰੂ ਘਰ ਦੀ ਸਟੇਜ ਸਾਡੇ ਹੈੱਡ ਗ੍ਰੰਥੀ ਹਨ ਉਹਨਾਂ ਨੂੰ ਚਲਾਉਣ ਦਿੱਤੀ ਜਾਵੇ। ਪਰ ਉਹ ਵੀ ਇਸ ਗੱਲ 'ਤੇ ਐਗਰੀ ਨਹੀਂ ਹੋਏ, ਜਿਨ੍ਹਾਂ ਕਰਕੇ ਇਹ ਮੰਦਭਾਗੀ ਘਟਨਾ ਵਾਪਰੀ ਅਤੇ ਉਹਨਾਂ ਨੇ ਇਹ ਬੰਦੇ ਆਪਣੇ 8 ਵਜੇ ਤਕਰੀਬਨ 25-30 ਬੰਦੇ ਕਿਰਪਾਨਾਂ ਦੇ ਨਾਲ ਬੇਸਬਾਲ ਬੈਟਾਂ ਦੇ ਨਾਲ ਅੰਦਰ ਉਹਨਾਂ ਜਮ੍ਹਾਂ ਕਰ ਲਏ, ਜਿਨ੍ਹਾਂ ਦੇ ਵਿੱਚੋਂ ਕਾਫੀ ਲੋਕਾਂ ਨੇ ਸ਼ਰਾਬ ਪੀਤੀ ਹੋਈ ਸੀ। ਕੁਝ ਸੱਜਣ ਗੁਰਦੁਆਰੇ ਮੱਥਾ ਟੇਕਣ ਗਏ, ਉਹਨਾਂ ਵਿੱਚੋਂ ਇੱਕ ਸੱਜਣ ਜੋਗਿੰਦਰ ਸਿੰਘ ਜੀ ਮਕਸੂਦ ਦੇ ਸਨ, ਜੋ ਮੱਥਾ ਟੇਕਣ ਗਏ ਉਹਨਾਂ ਕਿਹਾ ਵੀ ਤੁਸੀਂ ਗੁਰਦੁਆਰੇ ਦੇ ਵਿੱਚ ਕਿਉਂ ਰੌਲਾ ਪਾਇਆ, ਜੇ ਰੌਲਾ ਪਾਉਣਾ ਤਾਂ ਬਾਹਰ ਜਾਓ, ਕਿਉਂ ਉੱਚੀ ਉੱਚੀ ਗਾਲਾਂ ਕੱਢ ਰਹੇ ਸਨ, ਕਹਿ ਰਹੇ ਸਨ ਜਿਹੜਾ ਅੰਦਰ ਆਇਆ ਅਸੀਂ ਮਾਰ ਦੇਣਾ। ਅਤੇ ਇਹਨਾਂ ਨੇ ਉਹਦੀ ਪੱਗ ਲਾਤੀ, ਉਹਨੂੰ ਫੜ ਕੇ ਕੁੱਟਿਆ। ਅਤੇ ਉਸ ਤੋਂ ਬਾਅਦ ਪੁਲਿਸ ਆ ਗਈ ਗੁਰੂ ਘਰ ਦੇ ਵਿੱਚ ਤਕਰੀਬਨ 9:15, ਉਹਨਾਂ ਨੇ ਕੁਝ ਬੰਦੇ ਭੱਜ ਗਏ, ਇੱਕ ਬੰਦਾ ਉੱਥੇ ਸੀ ਸਾਹਮਣੇ, ਉਹਨੂੰ ਅਰੈਸਟ ਕਰਕੇ ਲੈ ਗਏ ਅਤੇ ਪੁਲਿਸ ਸਾਡੀ ਗੁਰਦੁਆਰੇ ਬਾਹਰ ਲੱਗ ਗਈ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ, ਮੈਂ ਘਰ ਸੀ, ਕਹਿੰਦੇ ਇਹਦੇ ਨਾਲ ਗੁਰਦੁਆਰੇ ਝਗੜਾ ਹੋ ਗਿਆ। ਅਤੇ ਮੈਂ ਚਲੋ ਮੈਂ ਆਉਂਦਾ, ਮੈਂ ਤਕਰੀਬਨ 10 ਵਜੇ ਗੁਰਦੁਆਰੇ ਪਹੁੰਚਿਆ ਅਤੇ ਆ ਕੇ ਮੈਂ ਜੋ ਕਮਿਊਨਿਟੀ ਅਫੇਅਰ ਅਫਸਰ ਹੈ ਜਾਨ ਮਕੋਏ, ਉਸ ਨੂੰ ਮੈਂ ਕਾਲ ਕੀ ਕਿ ਗੁਰੂ ਘਰ ਦੇ ਵਿੱਚ ਪਤਾ ਲੱਗਾ ਕਿ ਬਹੁਤ ਜ਼ਿਆਦਾ ਵੈਪਨ ਨੇ ਅਤੇ ਤੁਸੀਂ ਜਿੰਨੀ ਵੀ ਛੇਤੀ ਹੋ ਸਕਦਾ ਇੱਥੇ ਆਓ, ਸੰਗਤਾਂ ਸਾਰੀਆਂ ਬਾਹਰ ਖੜੀਆਂ, ਕੋਈ ਡਰਦੇ ਅੰਦਰ ਨਹੀਂ ਜਾ ਰਿਹਾ ਅਤੇ ਅੰਦਰ ਬਹੁਤ ਇਹਨਾਂ ਖਰਾਬੀ ਕੀਤੀ ਹੋਈ ਹੈ। ਉਸ ਤੋਂ ਬਾਅਦ ਜਾਨ ਮਕੋਏ ਤਕਰੀਬਨ 11 ਵਜੇ ਉੱਥੇ ਪਹੁੰਚਿਆ, ਉਹਨੇ ਆ ਕੇ ਸਾਡਾ ਵਕੀਲ ਸੀ ਉਹ ਵੀ ਪਹੁੰਚਿਆ ਸੀ, ਉਹਨਾਂ ਸਾਰੇ ਕੋਰਟ ਦੀ ਸਿਚੁਏਸ਼ਨ ਦੱਸੀ ਉਹਨਾਂ ਨੂੰ। ਜਾਨ ਮਕੋਏ ਅੰਦਰ ਗਿਆ, ਅੰਦਰ ਜਾ ਕੇ ਉਹਨੇ ਦੇਖਿਆ, ਉਹਨੇ ਕਿਹਾ ਹਾਂ ਤੁਹਾਡੇ ਕਿਰਪਾਨਾਂ ਵੀ ਪਈਆਂ, ਬੇਸਵਾਲ ਵੀ ਪਏ ਨੇ, ਕੁਝ ਚਮਟੇ ਜੋ ਹਨ ਜੋ ਅਸੀਂ ਮਿਊਜ਼ਿਕ ਵਜਾਉਂਦੇ ਹਾਂ ਆਪਣੇ ਗੁਰੂ ਘਰ ਦੇ ਵਿੱਚ, ਉਸ ਦੇ ਵਿੱਚ ਉਹ ਵੀ ਪਏ ਨੇ, ਉੱਪਰ ਉਹਨਾਂ ਚਿੱਟੀ ਚਾਦਰ ਦਿੱਤੀ ਜਿਹੜੀ ਸਟੇਜ ਦੇ ਪਿੱਛੇ ਹੈ। ਕਿਰਪਾਨਾਂ ਸਾਨੂੰ ਅਲਾਊਡ ਨੇ ਗੁਰੂ ਘਰ ਵਿੱਚ, ਉਹ ਮਹਾਰਾਜ ਦੇ ਅੱਗੇ ਰੱਖਣੀਆਂ, ਨਾ ਕਿ ਸਟੇਜ ਦੇ ਪਿੱਛੇ। ਜਦੋਂ ਉਹ ਦੇਖਿਆ ਕਿ ਉਹਨਾਂ ਕਿਹਾ ਵੀ ਤੁਸੀਂ ਸ਼ਾਂਤਮਈ ਤਰੀਕੇ ਨਾਲ ਜਾਓ, ਤੁਸੀਂ ਮੱਥਾ ਟੇਕੋ, ਤੁਹਾਨੂੰ ਕੋਈ ਗੱਲ ਨਹੀਂ। ਸੰਗਤੀ ਰੂਪ ਵਿੱਚ ਕਾਫੀ ਲੋਕ ਜਿਨ੍ਹਾਂ ਵਿੱਚ ਬਜ਼ੁਰਗ, ਬੱਚੇ, ਲੇਡੀਜ਼ ਅਤੇ ਸਾਰੇ ਉੱਥੇ ਇਕੱਠੇ ਹੋ ਗਏ। ਉਹਨਾਂ ਜਦੋਂ ਇੱਕਦਮ ਜਾ ਕੇ ਉਹਨਾਂ ਪੁਲਿਸ ਨੇ ਕਿਹਾ ਤੁਸੀਂ ਜਾ ਸਕਦੇ ਮੱਥਾ ਟੇਕਣ, ਜੈਸੇ ਹੀ ਅੰਦਰ ਮੱਥਾ ਟੇਕਣ ਗਏ ਉਹਨਾਂ ਨੇ ਜੋ ਕਿਰਪਾਨਾਂ ਪਹਿਲਾਂ ਹੀ ਚੁੱਕੀਆਂ ਹੋਈਆਂ ਚੁੱਕ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਨੇ ਜਾ ਕੇ ਜੋ ਮਾਈਕ ਵਗੈਰਾ ਸੀ ਉਹਨਾਂ ਨੇ ਆਪਣੀ ਪ੍ਰੋਟੈਕਸ਼ਨ ਵਾਸਤੇ ਸ਼ੁਰੂ ਕੀਤਾ। ਪਰ ਇਹ ਪ੍ਰਧਾਨਗੀ ਦੀ ਚਲਾਕੀ ਦੇਖੋ ਕਿ ਇਹਨੇ ਜੋ ਸਿਸਟਮ ਅਸੀਂ ਜੋ ਰਿਕਾਰਡਿੰਗ ਹੈ ਤਕਰੀਬਨ 12 ਸਾਲ ਤੋਂ ਚੱਲ ਰਿਹਾ, ਇਹਨੇ ਸੈਚਰਡੇ ਉਹ ਸਾਰਾ ਸਿਸਟਮ ਚੁੱਕ ਕੇ ਘਰ ਲੈ ਗਿਆ, ਰਿਕਾਰਡਿੰਗ ਬੰਦ ਕਰ ਦਿੱਤੀ। ਅਤੇ ਜਿਹੜੇ ਇਹਨੇ ਸਕਿਉਰਿਟੀ ਵਾਸਤੇ ਬੰਦੇ ਹਾਇਰ ਕੀਤੇ ਸਨ ਉਹਨਾਂ ਨੇ ਜੋ ਵੀਡੀਓ ਬਣਾਈ, ਉਹ ਜੋ ਵੀਡੀਓ ਦਿਖਾ ਰਹੇ ਨੇ ਯੂਟਿਊਬ 'ਤੇ ਜਾਂ ਹੋਰ ਦੁਆਲੇ ਦੁਆਲੇ, ਇਹ ਸਾਰੀ ਵੀਡੀਓ ਇਹਨਾਂ ਦੇ ਬੰਦਿਆਂ ਨੇ ਬਣਾਈ ਹੈ।
ਅਤੇ ਉਹਨੂੰ ਕੱਟ ਵੱਢ ਕੇ ਪੇਸ਼ ਕੀਤਾ ਗਿਆ ਜੋ ਕਿ ਬਿਲਕੁਲ ਗਲਤ ਹੈ। ਠੀਕ, ਅਸੀਂ ਉਹ ਵੀਡੀਓ ਦੇਖ ਲਈਏ। ਹਾਂਜੀ ਹਾਂਜੀ, ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਉਹ ਕਲਿਪਿੰਗ ਜਿਹੜੀ ਹੈ ਅਗਰ ਉਹ ਦੇਖ ਕੇ, ਅਤੇ ਉਹਦੇ 'ਚ ਅਗਰ ਕੋਈ ਵਿੱਚੋਂ ਕਿੱਥੋਂ ਕਟਿੰਗ ਹੈ ਜਾਂ ਕਿੱਥੇ ਕੀਤੀ ਗਈ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਉਹ ਮੱਥਾ ਟੇਕ ਨਾਲ ਹੀ ਤੁਸੀਂ ਸੁਬਾਨਪੁਰ ਸਾਹਿਬ ਦਾ ਉਹ ਵਿਸਥਾਰ ਸਹਿਰ ਉਹਦਾ ਪਿਛੋਕੜ ਵੇਖਿਆ। ਪਿਛੋਕੜ ਜੋ ਵੀ ਹੋਏ, ਜੋ ਵੀ ਉਹਦੀ ਬੈਕਗਰਾਊਂਡ ਹੋਏ, ਝਗੜੇ ਹਰ ਗੁਰਦੁਆਰਾ ਸਾਹਿਬ ਵਿੱਚ ਹੈ, ਮਾਮਲਾ ਅਦਾਲਤ ਵਿੱਚ ਹੈ, ਅਦਾਲਤਾਂ ਵਿੱਚ ਕੇਸ ਚੱਲਦੇ ਹਨ, ਔਰ ਜਿਵੇਂ ਸੁਬਾਨਪੁਰ ਸਾਹਿਬ ਨੇ ਦੱਸਿਆ ਕਿ ਉਹ ਕੋਰਟ ਵੱਲੋਂ ਉਹਦੀ ਸਟੇਅ ਮਿਲੀ ਹੋਈ ਹੈ, ਉਹਨਾਂ ਦੀ ਕੋਈ ਦਰਖਾਸਤ ਅਜੇ ਮਨਜ਼ੂਰ ਨਹੀਂ ਹੋਈ ਜੀ। ਜੋ ਵੀ ਆਪਨੇ ਦੱਸਿਆ ਰੋਕ ਹੈ, ਡਿਨਾਈਡ ਹੋ ਗਿਆ। ਸੋ ਹੁਣ ਇਸ ਪਿਛੋਕੜ ਦੇ ਵਿੱਚ ਇਹ ਜੋ ਬੈਕਗਰਾਊਂਡ ਹੈ, ਇਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਜੋ ਵੀਡੀਓ ਦੱਸ ਰਹੀ ਹੈ, ਜਿਹੜੇ ਬੰਦੇ ਅੰਦਰ ਦਾਖਲ ਹੋ ਰਹੇ ਹਨ ਉਹ ਬਾਹਰੋਂ ਨੰਗੇ ਸਿਰ ਆ ਰਿਹਾ, ਉੱਥੋਂ ਰੁਮਾਲ ਬੰਨ੍ਹਦਾ ਹੋਇਆ ਆ ਰਿਹਾ। ਜੇ ਜਿਵੇਂ ਦੱਸਿਆ ਸੀ ਸੁਬਾਨਪੁਰ ਜੀ ਨੇ ਕਿ ਉਹ ਮੱਥਾ ਟੇਕਣ ਆ ਰਹੇ, ਕਿਸੇ ਨੇ ਵੀ ਆ ਕੇ ਗੁਰੂ ਗ੍ਰੰਥ ਸਾਹਿਬ ਵੱਲ ਨਹੀਂ ਜਾ ਰਿਹਾ, ਬਲਕਿ ਉਹ ਸਟੇਜ ਦੇ ਉੱਤੇ ਜਿੱਥੇ ਉਹ ਰਾਗੀ ਬੈਠੇ ਹੈ ਉਸ ਵੱਲ ਵੱਧ ਰਿਹਾ, ਔਰ ਜਿਸ ਤਰੀਕੇ ਦੇ ਨਾਲ ਉਹ ਸਾਰਾ ਹਜੂਮ ਦੇ ਤੌਰ ਦੇ ਉੱਤੇ ਅੱਗੇ ਵੱਧ ਰਿਹਾ, ਔਰ ਉਹਨਾਂ ਦੇ ਨਾਲ ਉਹ ਕੈਮਰਾਮੈਨ ਵੀ ਹੈ, ਕੋਈ ਵੀ ਆਮ ਬੰਦਾ ਜਦੋਂ ਉਸ ਸਾਰੀ ਕਲਿਪਿੰਗ ਨੂੰ ਦੇਖੇਗਾ ਉਹਨਾਂ ਵਿੱਚੋਂ ਕਿਸੇ ਨੂੰ ਵੀ ਸ਼ਰਧਾਲੂ ਜਾਂ ਇੱਕ ਨਤਮਸਤਕ ਹੋਣ ਲਈ ਉਹ ਨਹੀਂ ਕਹਿ ਸਕਦਾ ਕਿ ਇਹ ਬੰਦਾ ਅੰਦਰ ਦਰਬਾਰ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਜਾਂ ਉਸਦੇ ਮਨ ਵਿੱਚ ਹੈ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੈ। ਜਿਸ ਤਰੀਕੇ ਦੇ ਨਾਲ, ਜਿਸ ਢੰਗ ਦੇ ਨਾਲ ਅੰਦਰ ਐਂਟਰ ਕਰ ਰਹੇ ਹਨ ਕਿ ਦਰਬਾਰ ਸਾਹਿਬ, ਜਿਸ ਨੂੰ ਅਸੀਂ ਦਰਬਾਰ ਕਹਿੰਦੇ ਹਾਂ, ਕੀ ਕਦੀ ਕਿਸੇ ਅਦਾਲਤ ਦੇ ਵਿੱਚ, ਕਿਸੇ ਦਰਬਾਰ ਦੇ ਵਿੱਚ ਇਸ ਤਰ੍ਹਾਂ ਕੁਝ ਆ ਸਕਦਾ? ਤੁਹਾਡਾ ਸਰਪੰਚ ਸਾਹਿਬ, ਇਹ ਸਾਰਾ ਤੁਸੀਂ ਵੀ ਵੀਡੀਓ ਦੇਖੀ ਹੈ, ਅਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਇਹ ਡਰ ਹੈ ਕਿ ਜਦੋਂ ਪਹਿਲਾਂ 2-3 ਘੰਟੇ ਸੰਗਤਾਂ ਬਾਹਰ ਰੁਕੀਆਂ ਰਹੀਆਂ ਨੇ ਜੀ, ਕਿ ਉਹਨਾਂ ਨੂੰ ਮੈਸੇਜ ਪਹੁੰਚ ਰਿਹਾ ਸੀ, ਉਹਨਾਂ ਦੇ ਮਨ ਦੇ ਵਿੱਚ ਡਰ ਪੈ ਗਿਆ ਅਗਰ ਅਸੀਂ ਇਕੱਲੇ ਇਕੱਲੇ ਲਾਈਨ ਬੰਨ ਕੇ ਗਏ ਅਗਰ ਕੋਈ ਸਾਡੇ 'ਤੇ ਅਟੈਕ ਨਾ ਹੋ ਜਾਵੇ, ਇਸ ਕਰਕੇ ਕਿ ਸੰਗਤਾਂ ਸਿੱਧੀਆਂ ਸਾਰੀਆਂ ਜਿਹੜੇ ਕਿ ਜੋੜਾ ਘਰ 'ਚ ਜੋੜੇ ਲਾ ਕੇ ਆਈਆਂ, ਔਰ ਅੱਗੋਂ ਵੀ ਜਦੋਂ ਅੱਗੇ ਦੇਖਿਆ ਕਿ ਆਦਮੀ ਅੱਗੇ ਬੈਠੇ ਆ ਅਤੇ ਉਹਨਾਂ ਦੇ ਮਨ ਦੇ ਵਿੱਚ ਡਰ ਪੈ ਗਿਆ। ਜਦੋਂ ਆਪ ਚਾਦਰ ਦੇਖੀ, ਇੱਕ ਚਾਦਰ ਚੁੱਕੀ ਗਈ, ਉਹਦੇ ਥੱਲੇ ਕਿਰਪਾਨਾ ਬੇਸਬਾਲ ਪਏ ਸੀ, ਔਰ ਉੱਥੋਂ ਡਰ ਪੈ ਗਿਆ। ਉਹ ਸਿੱਧੀਆਂ ਸੰਗਤਾਂ ਫਿਰ ਆਪਸ ਵਿੱਚ ਟਕਰਾ ਗਈਆਂ ਆਮਨੋ ਸਾਹਮਣੇ, ਜਦੋਂ ਅੱਗੋਂ ਉਹਨਾਂ ਹਥਿਆਰ ਚੁੱਕ ਲਿਆ, ਅੰਦਰ ਦਾਖਲ ਹੋ ਰਹੇ ਆ, ਦਾਖਲ ਹੋ ਗਏ, ਸਾਰਾ ਸੀਨ ਇੱਕ ਸ਼ਰਧਾਲੂ ਵਾਲਾ ਨਹੀਂ, ਕੋਈ ਝਗੜੇ ਵਾਲਾ ਸੀ, ਜਿਵੇਂ ਝਗੜਾ ਕਰਨ ਲਈ ਆ ਰਹੇ ਆ, ਮਨ ਦੇ ਵਿੱਚ ਜੀ ਕਰਨ ਲਈ ਆ ਰਹੇ ਜੀ, ਮਨ ਦੇ ਵਿੱਚ ਇਹ ਸੀਗਾ। ਜਦੋਂ ਕਿ ਔਰ ਇਹਨਾਂ ਨੂੰ ਅਸੀਂ ਝਗੜੇ ਦੇ ਨਾਲ ਅਸੀਂ ਅੰਦਰ ਦੱਸਿਆ ਗਿਆ ਕਿ ਜਦੋਂ ਕਿ ਜੋ ਜੌਨ ਹੈ ਉਹਨੇ ਜਾ ਕੇ ਬਾਹਰ ਦੱਸਿਆ ਕਿ ਤੁਸੀਂ ਜਾਓ ਮੱਥਾ ਟੇਕੋ, ਉਸਨੂੰ ਪਹਿਲਾਂ ਦੱਸਿਆ ਗਿਆ ਕਿ ਅੰਦਰ ਵਿਆਪਨ ਨੇ ਅਗਰ ਤੁਸੀਂ ਉਹ ਬਾਹਰ ਲਿਆ ਸਕਦੇ ਹੋ ਤਾਂ ਲੈ ਆਓ, ਕਿਉਂਕਿ ਜਦੋਂ ਉਹਨੇ ਕਿਹਾ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਮੇਰੇ ਕੋਲ ਸਰਜ ਵਰੰਟ ਚਾਹੀਦਾ, ਅਤੇ ਇਸ ਕਰਕੇ ਫਿਰ ਮਨ ਦੇ ਵਿੱਚ ਡਰ ਪੈ ਗਿਆ, ਤਰੀਕੇ ਦੇ ਨਾਲ ਫਿਰ ਉਸੇ ਤਰੀਕੇ ਨਾਲ ਗਿਆ, ਕਿਉਂਕਿ ਡਰ ਪੈ ਗਿਆ ਮਨ 'ਚ। ਜਦੋਂ ਇਹ ਪਤਾ ਲੱਗ ਗਿਆ ਕਿ ਅਗਲੇ ਨੇ ਝਗੜਾ ਕਰਨਾ, ਮਨ ਅਗਰ ਤੁਹਾਨੂੰ ਯਕੀਨ ਸੀ ਤੁਹਾਨੂੰ ਕਿ ਝਗੜਾ ਹੋਣਾ, ਝਗੜਾ ਹੋਣਾ, ਸੋ ਉਸਨੂੰ ਝਗੜੇ ਨੂੰ ਰੋਕਣ ਲਈ, ਉਸ ਝਗੜੇ ਨੂੰ ਅਵੋਇਡ ਕਰਨ ਲਈ ਤੁਸੀਂ ਕੀ ਕੀਤਾ? ਉਹਨੂੰ ਅਵੋਇਡ ਕਰਨ ਲਈ ਦੋ ਗੱਲਾਂ, ਜਾਂ ਤੇ ਝਗੜਾ ਕਰ ਲਈਏ, ਜਾਂ ਤੇ ਝਗੜਾ ਕਰ ਲਈਏ, ਜਾਂ ਉਹਨੂੰ ਅਵੋਇਡ ਕਰੀਏ ਮੱਥਾ ਟੇਕਣ, ਕਿਉਂਕਿ ਜੇ ਅੰਦਰ ਬਾਹਰੋਂ ਆ ਕੇ ਵੀ ਚਲੀਆਂ ਜਾਂਦੀਆਂ, ਅੰਦਰ ਮਹਾਰਾਜ ਦਾ ਕੀਰਤਨ ਚੱਲ ਰਿਹਾ,
ਸਾਰਿਆਂ ਨੇ ਜਾਣਾ ਸੀ, ਪਰ ਜਦੋਂ ਅੰਦਰ ਆ ਕੇ ਦੇਖਿਆ ਮਾਹੌਲ ਦੇਖਿਆ ਤੇ ਉੱਥੇ ਮਾਹੌਲ ਚੇਂਜ। ਮੈਂ ਬੇਨਤੀ ਕਰ ਰਿਹਾ ਜਿਸ ਤਰ੍ਹਾਂ ਆ ਰਿਹਾ ਹੈ, ਜਿਸ ਤਰ੍ਹਾਂ ਆ ਰਿਹਾ ਹੈ, ਮੋਢੇ ਚੌੜੇ ਕਰਦਿਆਂ ਹੋਇਆ, ਜਿਵੇਂ ਵਾਕਈ ਕਿਤੇ ਦੋ ਮਨ ਦੇ ਜੋ ਕਿ ਮਨ ਦੇ ਵਿੱਚ ਜੋਸ਼ ਨਾਲ ਆ ਰਹੇ ਨੇ, ਜੋਸ਼ ਨਾਲ ਆ ਰਹੇ ਨੇ, ਕਿਉਂਕਿ ਯਕੀਨ ਸੀ ਤੁਹਾਨੂੰ ਕਿ ਝਗੜਾ ਹੋਏਗਾ, ਔਰ ਉਹ ਝਗੜੇ ਦੀ ਪੂਰੀ ਤਿਆਰੀ ਦੋਨੋਂ ਪਾਸਿਓਂ ਤੁਹਾਡੇ ਹਿਸਾਬ ਨਾਲ ਸੀ। ਅੱਛਾ, ਠੀਕ ਹੈ। ਗੁਰਮੀਤ ਸਿੰਘ ਜੀ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਕਿ ਮੈਂ ਇੱਕ ਸਿੰਪਲ ਸਧਾਰਨ, ਇੱਕ ਬਤੌਰੇ ਸਿੱਖ ਦੇ, ਇੱਕ ਸਧਾਰਨ ਸਿੱਖ ਜਿਹਦਾ ਕੋਈ ਕਿਸੇ ਨਾਲ ਪੋਲੀਟਿਕਸ ਨਾਲ, ਰਾਜਨੀਤੀ ਨਾਲ ਨਹੀਂ, ਉਹਨੂੰ ਇਹ ਪਤਾ ਹੈ ਕਿ ਇਸ ਤਰੀਕੇ ਦੇ ਨਾਲ ਉੱਥੇ ਮਾਹੌਲ ਹੈ, ਦੋ ਧਿਰਾਂ ਹੈ ਜਾਂ ਜੋ ਕੁਛ ਵੀ ਹੈਗਾ, ਉਹ ਫਿਰ ਕੀ ਕਰੇਗਾ? ਉਹ ਕੀ ਇਸ ਤਰੀਕੇ ਦੇ ਨਾਲ ਇਹਨੂੰ ਕਿਹੜੇ ਪੱਖੋਂ ਇਸਨੂੰ ਜਾਇਜ਼ ਕਰਾਰ ਦਿੱਤਾ ਜਾ ਸਕਦਾ ਜਿਹੜੀ ਨਿਰਾਦਰੀ ਜੋ ਕੁਛ ਹੋਇਆ ਹੈਗਾ? ਲਾਂਬਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਪਹਿਲਾਂ ਸਰਦਾਰ ਰਘਵੀਰ ਸਿੰਘ ਸੁਭਾਨਪੁਰ ਨੇ ਬੜੇ ਚੰਗੇ ਤਰੀਕੇ ਬਹੁਤ ਵਿਸਥਾਰ ਨਾਲ ਸਾਰੀ ਬੈਕਗ੍ਰਾਉਂਡ ਸਮਝਾਇਆ ਜੀ, ਪਰ ਉਸ ਤੋਂ ਪਿੱਛੇ ਦੀ ਮੈਂ ਜਿਹੜੀ ਥੋੜ੍ਹੀ ਜਿਹੀ ਗੱਲ ਸਾਕਾ ਨਨਕਾਣਾ ਸਾਹਿਬ ਦਾ ਜਿਹੜਾ ਵਾਪਰਿਆ ਸੀ, ਉਹ ਸ਼ਾਇਦ ਉਦੋਂ ਮੂਵੀ ਨਹੀਂ ਬਣੀ, ਲੇਕਿਨ ਮੈਨੂੰ ਲੱਗਦਾ ਉਹ ਸ਼ਾਇਦ ਇਸ ਤੋਂ ਵੀ ਮਨਭਾਗੀ ਹਾਲਤ ਦੇ ਵਿੱਚ ਵਾਪਰਿਆ ਹੋਵੇ ਸੰਗਤਾਂ ਦੇ ਨਾਲ ਜੀ। ਸੰਗਤਾਂ ਦਾ ਗੁਰੂ ਨੂੰ ਨਮਸਤਕ ਹੋਣਾ ਇੱਕ ਸਿੱਖ ਦਾ ਫਰਜ਼ ਹੈ। ਦੇਖੋ, ਉਹ ਜਿੰਨੀ ਵੀ ਸੰਗਤ ਸੀ, ਮੈਂ ਬੇਸ਼ੱਕ ਆਉਣ ਵਾਲਾ ਪ੍ਰਧਾਨ ਹਾਂ ਜਾਂ ਹੁਣ ਪ੍ਰਧਾਨ ਨੋਮੀਨੇਟ ਹਾਂ ਜੀ, ਪਰ ਮੈਂ ਉਹ ਸਭ ਨੂੰ ਨਹੀਂ ਜਾਣਦਾ ਜੀ, ਸੰਗਤਾਂ ਸਭ ਜਾਣਦੀਆਂ ਨੇ। ਉਹ ਜਿਹੜਾ ਇੱਕ ਸਿੱਖ ਧਰਮ ਦਾ ਫਲਸਫਾ ਹੈ, ਸੱਚ ਬੋਲਣਾ, ਸੱਚ 'ਤੇ ਰਹਿਣਾ, ਸਹੁੰ ਨੂੰ ਇੱਕ ਬਹੁਤ ਵੱਡਾ ਮੰਨਿਆ ਜਾਂਦਾ ਹੈ ਜੀ। ਉਹ ਸਹੁੰ ਚੁੱਕਣੀ ਦਰਬਾਰ ਸਾਹਿਬ ਦੇ ਵਿੱਚ, ਅਤੇ ਦਰਬਾਰ ਦੇ ਸਾਹਮਣੇ ਹੱਥ ਕਰਕੇ ਸੰਗਤਾਂ ਦੇ ਵਿੱਚ ਇੱਕ ਸਹੁੰ ਲਈ ਜਾਣੀ। ਉਹ ਜਿਹੜਾ ਸਾਰਾ ਕੁਛ ਭੰਗ ਹੋ ਗਿਆ, ਉਸ ਤੋਂ ਬਾਅਦ ਫਿਰ ਉਸੇ ਹੀ ਗੁਰੂ ਘਰ ਦਾ ਜਿਹੜੀ ਮਾਨ ਮਰਿਆਦਾ ਹੈ ਉਹਨੂੰ ਕੋਰਟ ਦੇ ਵਿੱਚ ਘਸੀਟਣਾ, ਇਹ ਮੇਰਾ ਖਿਆਲ ਹੈ ਕਿ ਇੱਕ ਮਾੜੇ ਤੋਂ ਮਾੜਾ ਸਿੱਖ ਵੀ ਜਿਹੜਾ ਹੈ ਨਾ, ਉਹ ਵੀ ਅੰਦਰੋਂ ਬਲੂਦ ਲਿਆ ਜਾਂਦਾ, ਅਤੇ ਫਿਰ ਜਦੋਂ ਉਹਦੀ ਜਿਹੜੀ ਭਾਵਨਾ ਹੈ ਉਹ ਇੱਕ ਬੰਬ ਬਣ ਕੇ ਨਿਕਲਦੀ ਹੈ। ਫਿਰ ਤੁਸੀਂ ਉਹਨਾਂ ਲਈ ਇੱਕ ਤਿਆਰੀ ਕੀਤੀ, ਜਿਸ ਤਰ੍ਹਾਂ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਮਹੰਤ ਨਰਾਇਣੇ ਨੇ ਤਿਆਰੀ ਕੀਤੀ ਹੋਈ ਸੀ ਨਾ, ਬੰਦਿਆਂ ਨੂੰ ਆਉਣਾ ਅਤੇ ਉਹਨਾਂ ਨੂੰ ਸਾੜਨੇ ਕਿਸ ਤਰ੍ਹਾਂ ਨੇ ਅਤੇ ਮਾਰਨੇ ਕਿਸ ਤਰ੍ਹਾਂ ਨੇ, ਇਹ ਬਿਲਕੁਲ ਬਿਲਕੁਲ ਉਹੀ ਸੀਨ ਸੀ ਜੀ। ਬਾਹਰੋਂ ਸੰਗਤਾਂ ਨੇ ਅੰਦਰ ਵੜਨਾ ਕਿਸ ਤਰ੍ਹਾਂ, ਉਹਨਾਂ ਨੂੰ ਮਾਰਨਾ ਕਿਸ ਤਰ੍ਹਾਂ, ਕਿੱਥੇ ਕਿੱਥੇ ਬੰਦੇ ਬਿਠਾਏ ਸੀ, ਕਿੱਥੇ ਕਿੱਥੇ ਉਹਨਾਂ ਨੇ ਧਿਆਨ ਰੱਖੇ ਸੀ, ਇਸ ਦੀ ਉਹਨਾਂ ਦੀ ਪੂਰੀ ਪ੍ਰੀ ਪਲੈਨਿੰਗ ਸੀ। ਇਸ ਦੀ ਮੀਟਿੰਗ ਉਸ ਇੱਕ ਦਿਨ ਪਹਿਲਾਂ ਉਹਨਾਂ ਨੇ ਰਾਤ ਨੂੰ ਪੂਰੀ ਇਹਦੀ ਮੀਟਿੰਗ ਕਰਕੇ ਇੱਕ ਜਗ੍ਹਾ 'ਤੇ ਪਾਰਟੀ ਕਰਕੇ ਪੂਰੀ ਪ੍ਰੀ ਪਲੈਨ ਕੀਤਾ। ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੇ ਉਹਨਾਂ ਨੂੰ ਪੂਰਾ ਦੱਸਿਆ ਕਿ ਕਿਸ ਤਰ੍ਹਾਂ ਹੋਏਗਾ। ਉਹਨਾਂ ਨੇ ਪੂਰੀ ਸਿਕਿਉਰਿਟੀ ਸਿਸਟਮ ਜਿਹੜਾ ਗੁਰੂ ਘਰ ਦਾ ਸੀ ਉਹ ਬੰਦ ਕਰਕੇ ਖੁਦ ਆਪ ਉਹਦੀ ਕਲਿੱਪਿੰਗ ਜਿਹੜੀ ਹੈ ਆਪ ਕੀਤੀ। ਇਸ 'ਤੇ ਮੈਂ ਇਹ ਜਿਹੜਾ ਖੁਦ ਮੈਂ ਆਪਣੇ ਮਨ ਨੂੰ ਪੁੱਛ ਕੇ ਦੇਖਾਂ ਕਿ ਮੇਰੇ ਗੁਰੂ ਘਰ ਦੇ ਵਿੱਚ ਇੱਕ ਇੰਨੀ ਵੱਡੀ ਨਰਾਦਰੀ ਵਾਲੀ ਗੱਲ ਹੁੰਦੀ ਹੋਵੇ ਅਤੇ ਉੱਥੇ ਕਿਸੇ ਵੀ ਬੰਦੇ ਨੂੰ ਸ਼ਾਂਤ ਰਹਿਣਾ ਜਾਂ ਦੇਖਣਾ ਕਿਸੇ ਮਾੜੇ 'ਤੇ ਜ਼ੁਲਮ ਹੋ ਗਿਆ, ਉਹ ਮੇਰਾ ਖਿਆਲ ਹੈ ਕਿਸੇ ਤੋਂ ਨਹੀਂ ਜਰਿਆ ਜਾਂਦਾ ਜੀ। ਪਰ ਜਿਹੜੀ ਅੰਦਰ ਆਉਣ ਵਾਲੀ ਗੱਲ ਸੀ, ਸੰਗਤਾਂ ਦਰਵਾਜ਼ੇ ਦੇ ਅੱਗੇ ਤੱਕ ਖੜੀਆਂ ਹੋਈਆਂ ਸੀ, ਪੁਲਿਸ ਦੀ ਵੇਟ ਕਰ ਰਹੀਆਂ ਸੀ ਕਦੋਂ ਉਹ ਇਜਾਜ਼ਤ ਦੇਣ। ਅਸੀਂ ਬਿਲਕੁਲ, ਮੈਂ ਹੱਥ ਜੋੜ ਜੋੜ ਕੇ ਕਹਿ ਰਿਹਾ ਸੀ ਕਿ ਜੇ ਸਾਨੂੰ ਅੱਜ ਪਰਮਿਸ਼ਨ ਨਹੀਂ ਮਿਲਦੀ ਤਾਂ ਚਲੋ ਕੋਈ ਨਹੀਂ, ਮਹਾਰਾਜ ਅੱਗੇ ਬੇਨਤੀ ਕਰਾਂਗੇ ਸਾਡੇ ਲਈ ਰਸਤੇ ਖੁੱਲ੍ਹੇ ਛੱਡੇ, ਜਿਸ ਤਰ੍ਹਾਂ ਅਸੀਂ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਬਖਸ਼ੇ। ਅਸੀਂ ਵੀ ਇੱਥੇ ਅਰਦਾਸ ਕਰ ਰਹੇ ਸੀ ਕਿ ਇਸ ਗੁਰੂ ਘਰ ਦੇ ਵੀ ਸਾਨੂੰ ਅੱਜ ਜਿਹੜਾ ਅਸੀਂ ਆਪਣੇ ਹੱਥਾਂ ਨਾਲ ਬਣਾਇਆ ਗੁਰੂ ਮਹਾਰਾਜ ਸਾਨੂੰ ਇੱਥੇ ਦਰਸ਼ਨ ਬਖਸ਼ੇ। ਤੁਸੀਂ ਜ਼ਰੂਰ ਜ਼ਿਕਰ ਕੀਤਾ ਨਨਕਾਣਾ ਸਾਹਿਬ ਦਾ, ਨਨਕਾਣਾ ਸਾਹਿਬ ਦਾ ਸਾਕਾ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਔਰ ਸਭ ਤੋਂ ਗੌਰਵਮਈ ਸਾਕਾ ਹੈ। ਗੌਰਵਮਈ ਇਸ ਪੱਖੋਂ ਹੈ ਕਿ ਉੱਥੇ ਜਿੱਦੇ ਸਿੰਘ ਸੀ, ਜਿੰਨੇ ਵੀ ਸਨ, ਉਹ ਉਹਨਾਂ ਦੇ ਉੱਤੇ ਉਹਨਾਂ ਨੇ ਕੇਵਲ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ। ਉਹਨਾਂ ਦੇ ਭਾਈ ਲਛਮਣ ਸਿੰਘ, ਉਹਨਾਂ ਦੇ ਉੱਤੇ ਗੋਲੀ ਵੀ ਲੱਗੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੋਲੀ ਲੱਗੀ, ਪਰ ਉਹ ਸਾਰੇ ਇੱਕ ਨੇ ਹੱਥ ਨਹੀਂ ਚੁੱਕਿਆ, ਸਾਰਿਆਂ ਕੋਲ ਸ੍ਰੀ ਸਾਹਿਬ ਸੀਗੀਆਂ, ਕਿਸੇ ਨੇ ਨਹੀਂ ਚੁੱਕੀ, ਕਿਸੇ ਨੇ ਨਹੀਂ ਕੀਤਾ, ਕਿਸੇ ਨੇ ਉਫ ਤੱਕ ਨਹੀਂ ਕੀਤੀ। ਔਰ ਉਹ ਜਿਹੜੇ 130-135 ਸਿੰਘ ਜਿਹੜੇ ਸ਼ਹੀਦ ਹੋਏ,
ਉਹ ਸ਼ਾਂਤਮਈ ਦਾ ਅਗੰਮੀ ਇੱਕ ਸਬੂਤ ਦਿੰਦਿਆਂ ਹੋਇਆ। ਪਰ ਇੱਥੇ ਜਿਹੜਾ ਹੈਗਾ ਇਹ ਉਸਨੂੰ ਉਹਦੇ ਨਾਲ ਜੋੜਨਾ ਕਿ ਉਹ ਸਾਕੇ ਦੀ ਨਿਰਾਦਰੀ ਅਸੀਂ ਨਹੀਂ ਕਰ ਰਹੇ, ਮੈਂ ਕਿਸ ਨੇ ਕੀਤਾ ਨਹੀਂ ਕੀਤਾ ਉਹਦੀ ਗੱਲ ਨਹੀਂ, ਪਰ ਜੇ ਜਿਸ ਢੰਗ ਦੇ ਨਾਲ, ਕਿਉਂਕਿ ਉੱਥੇ ਇੱਕ ਤਰਫਾ ਸੀ, ਮਹੰਤ ਨਰਾਇਣੋ ਦੇ ਗੁੰਡਿਆਂ ਨੇ ਇੱਕ ਬੈਠੇ ਹੋਏ ਬਿਲਕੁਲ ਬਿਲਕੁਲ ਬੈਠੇ ਉਹਨਾਂ ਦੇ ਉੱਤੇ ਹਮਲਾਵਰ ਹੋਏ, ਪਰ ਇਸ ਇੰਸੀਡੈਂਟ ਨੂੰ ਉਸਦੇ ਨਾਲ ਜੋੜ ਕੇ ਅਤੇ ਕਰ ਦੇਣਾ। ਬਾਕੀ ਰਹਿ ਗਈ ਗੱਲ, ਸੁਭਾਨਪੁਰ ਜੀ ਨੇ ਬੜੀ ਸੋਹਣੀ ਐਗਜ਼ਾਮਪਲ ਸਾਰਾ ਦੇ ਦਿੱਤਾ, ਉਸਦਾ ਵਿਸਥਾਰ ਦੇ ਦਿੱਤਾ, ਉਹਦੀ ਬੈਕਗਰਾਊਂਡ ਦੇ ਦਿੱਤੀ, ਜਸਟੀਫਾਈ ਵੀ ਕਰ ਦਿੱਤਾ, ਸਾਰਾ ਕੁਛ ਹੈ। ਪਰ ਜਿਵੇਂ ਕਹਿੰਦਾ ਹੈ ਕਿ ਬੱਚੇ ਨੂੰ ਖਿਡਾਉਣ ਦਾ ਨਾਂ ਨਹੀਂ ਹੁੰਦਾ, ਰਵਾਉਣ ਦਾ ਇੱਕਦਮ ਨਾਂ ਲੱਗ ਜਾਂਦਾ। ਪਰ ਉਹ ਜਿਹੜੀ ਸਾਰੀ ਜਸਟੀਫਿਕੇਸ਼ਨ, ਜਿੰਨਾ ਮਰਜ਼ੀ ਗਿਲਾ, ਜਿੰਨਾ ਮਰਜ਼ੀ ਨਾ ਇਨਸਾਫੀ, ਜੋ ਮਰਜ਼ੀ ਹੈ, ਉਸਦੇ ਬਾਅਦ ਇਹ ਕਾਂਡ ਹੋ ਜਾਣਾ, ਕੀ ਇਹ ਸਾਡੇ ਸਾਰੀ ਕੌਮ ਲਈ ਸ਼ਰਮਨਾਕ ਨਹੀਂ? ਇਹ ਬਿਲਕੁਲ ਸ਼ਰਮਨਾਕ ਹੈ ਜੀ। ਇਹ ਤੁਹਾਨੂੰ ਮੈਂ ਦੱਸ ਰਿਹਾ, ਅਸੀਂ ਇਸ ਤੋਂ ਕੁਛ ਵੀਕ ਪਹਿਲਾਂ ਸ਼ਾਂਤਮਈ ਢੰਗ ਨਾਲ ਸਤਨਾਮ ਵਾਹਿਗੁਰੂ ਕਰਨਾ ਸ਼ੁਰੂ ਕੀਤਾ, ਉੱਥੇ ਵੀ ਸਾਨੂੰ ਡਾਂਗਾਂ ਹੀ ਪਈਆਂ ਨੇ। ਪਰ ਜੇ ਉਹ ਹੁਣ ਦਿਖਾਈਆਂ ਗਈਆਂ, ਉਹ ਨਹੀਂ ਨਹੀਂ ਉਹ ਮੈਂ ਕਹਿ ਰਿਹਾ ਨਾ, ਹੁਣ ਜਿਹੜਾ ਅਖੀਰ ਹੋ ਗਿਆ, ਮੈਂ ਉਹੀ ਕਹਿੰਦਾ ਖਿਡਾਉਣ ਦਾ ਨਾਂ ਨਹੀਂ ਹੁੰਦਾ, ਰਵਾਉਣ ਦਾ ਜਿਹੜਾ ਇੱਕਦਮ ਹੋ ਜਾਣਾ, ਉਹ ਸਾਰੀ ਗੱਲ ਨੂੰ ਭੁੱਲ ਜਾਣ, ਜਿਹੜਾ ਅਖੀਰਲਾ ਇਹ ਸਾਰਾ, ਜਿਹੜਾ ਕਿ ਨੈਸ਼ਨਲ ਮੀਡੀਆ ਨੇ ਵੀ ਕਵਰ ਕਰ ਲਿਆ, ਨੈਸ਼ਨਲ ਮੀਡੀਆ ਨੇ ਵੀ ਉਸਨੂੰ ਜਿਹੜੀ ਕਵਰੇਜ ਦਿੱਤੀ ਔਰ ਜਿਸ ਢੰਗ ਦੇ ਨਾਲ ਉਹਨਾਂ ਨੇ ਵੀਡੀਓਜ਼ ਜਿਹੜੀਆਂ ਦਿਖਾ ਦਿੱਤੀਆਂ, ਸਾਰਾ ਕੁਛ ਹੋ ਗਿਆ, ਅਤੇ ਉਸ ਦੇ ਬਾਵਜੂਦ, ਮਤਲਬ ਇਹ ਕੀ ਇਹਦੇ 'ਤੇ ਮੈਨੂੰ ਇੱਦਾਂ ਹੀ ਜਾਪਦਾ ਹੈ, ਜਿਹੜੀ ਨਵੀਂ ਜਨਰੇਸ਼ਨ, ਕਿਉਂਕਿ ਤੁਹਾਡਾ ਸਾਰਾ ਮਕਸਦ ਕੌਮ ਦਾ, ਕੌਮੀ ਆਗੂਆਂ ਦਾ, ਵੱਡਿਆਂ ਦਾ ਮਕਸਦ ਇਹ ਹੁੰਦਾ, ਅਸੀਂ ਗੁਰਦੁਆਰਾ ਸਾਹਿਬ ਬਣਾਈਏ, ਗੁਰਦੁਆਰਾ ਸਾਹਿਬ ਬਣਾ ਕੇ ਬੱਚਿਆਂ ਨੂੰ ਪ੍ਰੇਰਣਾ ਦੇਈਏ। ਪਰ ਮੈਨੂੰ ਲੱਗਦਾ, ਮੇਰੇ ਇੱਕ ਦੋਸਤ ਨੇ ਜਿਵੇਂ ਇੱਕ ਗੱਲ ਕੀਤੀ ਸੀ, ਕਹਿੰਦਾ ਬੜੋ ਕੀ ਹਰਕਤੇ ਦੇਖ ਕਰ ਕੋਨੇ ਮੇ ਦੁਬਕਾ ਛੋਟਾ ਸਾ ਬੱਚਾ, ਨੰਨਾ ਸਾ ਬੱਚਾ ਬੜਾ ਹੋਣੇ ਸੇ ਡਰਤਾ ਹੈ। ਕੀ ਇਹ ਨਵੀਂ ਜਨਰੇਸ਼ਨ ਨੂੰ, ਨਵੀਂ ਪਨੀਰੀ ਨੂੰ, ਅੱਜ ਦੇ ਬੱਚੇ ਜਿਹੜੇ ਪਹਿਲਾਂ ਹੀ ਗੁਰਦੁਆਰੇ ਤੋਂ ਮੂੰਹ ਮੋੜੀ ਬੈਠੇ ਹਨ, ਕੀ ਉਹਨਾਂ ਨੂੰ ਗੁਰਦੁਆਰੇ ਤੋਂ ਬਿਲਕੁਲ ਦੂਰ ਨਹੀਂ ਧੱਕ ਦੇਗਾ? ਸੁਭਾਨਪੁਰ ਜੀ, ਤੁਹਾਡਾ ਕੀ ਵਿਚਾਰ ਹੈ? ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਜਿੰਨੇ ਚਿਰ ਅਸੀਂ ਗਲਤ ਨੂੰ ਗਲਤ, ਸਹੀ ਨੂੰ ਸਹੀ ਨਹੀਂ ਕਹਾਂਗੇ, ਉਨੇ ਚਿਰ ਸਾਡਾ ਜਿਹੜੇ ਗੁਰਦੁਆਰੇ ਸ਼ਾਂਤੀ ਨਹੀਂ ਹੋ ਸਕਦੀ। ਮੈਂ ਉਹ ਤੁਹਾਡੀ ਗੱਲ, ਸੁਭਾਨ ਜੀ, ਵਿਸ਼ਲੇਸ਼ਣ ਜਿਹੜਾ ਨਾ, ਉਹ ਬਾਅਦ ਦੀ, ਉਹ ਚੀਰ ਫਾੜ ਲੜਾਈ ਦੀ ਗੱਲ ਕਰਦਾ, ਨਹੀਂ ਲੜਾਈ ਦੀ ਮੈਂ ਗੱਲ ਕਰਦਾ। ਬੱਚਾ, ਇੱਕ ਆਮ ਬੱਚਾ ਖੜਾ ਹੈ, ਉਹਨੇ ਤੁਹਾਡੇ ਕੋਲ ਜਸਟੀਫਿਕੇਸ਼ਨ ਨਹੀਂ ਮੰਗਣੀ, ਉਹਨੇ ਦੇਖਣਾ ਮੇਰੇ ਬਜ਼ੁਰਗ ਜਿਸ ਤਰੀਕੇ ਦੇ ਨਾਲ ਬਿਹੇਵ ਕਰ ਰਹੇ ਹੈ, ਉਹਨੇ ਉੱਥੇ ਤੱਕ ਦੇਖਣਾ, ਉਹਨੇ ਆ ਕੇ ਤੁਹਾਡੇ ਕੋਲੋਂ ਉਹਦੀਆਂ ਜਸਟੀਫਿਕੇਸ਼ਨ ਨਾ ਤੁਸੀਂ ਦੇ ਸਕਦੇ ਹੋ, ਨਾ ਮੈਂ ਦੇ ਸਕਦਾ, ਨਾ ਹੀ ਕੋਈ ਦੇ ਸਕਦਾ, ਨਾ ਉਹਦੇ ਕੋਲ ਟਾਈਮ। ਉਹਨੇ ਤਾਂ ਦੇਖਣਾ ਮੇਰਾ ਬਾਪੂ ਜਿਸ ਤਰੀਕੇ ਦੇ ਨਾਲ, ਜੋ ਇਹਨੇ ਕਕਾਰਾਂ ਦੀ, ਜੋ ਇਸਨੇ ਜਿਸ ਢੰਗ ਦੀ ਕੀਤੀ ਹੈ, ਇਹ ਮੈਂ ਕਿਹੜਾ ਇੱਕ ਰੋਲ ਮਾਡਲ ਮੈਂ ਉਹਨਾਂ ਦੇ ਸਾਹਮਣੇ ਪੇਸ਼ ਕਰਾਂਗਾ? ਮੁੱਦਾ ਹੈ ਕਿ ਇਹ ਨਵੀਂ ਜਨਰੇਸ਼ਨ ਨੂੰ ਦੂਰ ਲਿਜਾਏਗਾ ਕਿ ਨਹੀਂ ਲਿਜਾਏਗਾ? ਲਾਂਬਾ ਸਾਹਿਬ, ਵੇਖੋ ਇਹ ਬਿਲਕੁਲ ਸਹੀ ਗੱਲ ਹੈ, ਜੋ ਲੜਾਈ ਹੋਈ ਉਸ ਨਾਲ ਸਾਡੇ ਬੱਚਿਆਂ ਦੇ ਵਿੱਚ ਗੁਰੂ ਘਰਾਂ 'ਚੋਂ ਵਿਸ਼ਵਾਸ ਟੁੱਟਦਾ, ਕੋਈ ਸ਼ੱਕ ਨਹੀਂ ਜੀ। ਪਰ ਮੈਂ ਇਹ ਗੱਲ ਉੱਥੇ ਲਿਆਉਂਦਾ, ਇੱਕ ਪਾਸੇ ਤੁਸੀਂ ਦੇਖਿਆ ਕਿ ਮੱਥਾ ਟੇਕਣ ਆ ਰਹੇ ਨੇ ਲੋਕ, ਮੱਥਾ ਟੇਕਣ ਵਰਗੇ ਲੱਗਦੇ ਨਹੀਂ, ਗੱਲ ਦੋ ਢਾਈ ਘੰਟੇ ਤੋਂ ਸੰਗਤਾਂ ਬਾਹਰ ਉਤਾਵਲੀਆਂ ਨੇ ਮੱਥਾ ਟੇਕਣ ਨੂੰ ਉਡੀਕਦੀਆਂ ਪਈਆਂ, ਜੈਸੇ ਵੀਡੀਓ ਵਾਲੇ, ਜੈਸੇ ਨਹੀਂ ਅਗਰ ਜੋ ਵੀਡੀਓ ਦੇਖੀ ਜਾਏ ਉਹਦਾ ਲਾਟ ਡਿਫਰੈਂਟ ਹੈ, ਕਿਉਂਕਿ ਜੋ ਤੁਹਾਡੇ ਉਹ ਕੈਮਰੇ ਨਹੀਂ ਚੱਲ ਰਿਹਾ, 2009 ਦੀ ਕੋਈ ਵੀ ਤੁਸੀਂ ਪਿਛਲੀ ਮੂਵੀ ਦੇਖ ਸਕਦੇ ਹੋ। ਸਰਪੰਚ ਜੀ, ਮੈਂ ਇਹੀ ਕਹਿ ਰਿਹਾ, ਕਿਉਂਕਿ ਦੇਖੋ ਸਾਡੇ ਕੋਲ ਜਿਹੜਾ ਸਾਧਨ ਹੈ, ਜਿਹੜਾ ਹੁਣ ਤੁਸੀਂ ਵੀ ਅਗਰ ਕਿਸੇ ਨੂੰ ਹੋਏਗਾ, ਜਿਹੜੀ ਚੀਜ਼ ਮੌਜੂਦ ਹੈ ਉਹਦੀ ਬਿਨਾਹ ਦੇ ਉੱਤੇ ਹੀ ਕਿਸੇ ਨੇ ਵੀ ਗੱਲ ਕਰ ਸਕਣੀ ਹੈ, ਜੇ ਤੁਸੀਂ ਦੇ ਸਕੋ, ਜੇ ਤੁਸੀਂ ਉਹਦੇ ਪੱਖ ਪੇਸ਼ ਕਰ ਸਕੋਗੇ ਜੀ। ਜੀ ਲੰਬਾ ਸਾਹਿਬ ਜੀ, ਜੀ ਦੇਖੋ, ਇੱਕ ਪਾਪ ਕਰਨਾ, ਹਾਂਜੀ, ਗੁਨਾਹ ਹੈ, ਹਾਂਜੀ, ਉਸ ਪਾਪ ਨੂੰ ਉਛਾਲਣਾ, ਹਾਂਜੀ, ਹੋਰ ਵੱਡਾ ਗੁਨਾਹ ਹੈ ਜੀ। ਜਿਹੜੀ ਇਹ ਵੀਡੀਓ ਬਣੀ, ਇਹ ਸਿਰਫ ਤੇ ਸਿਰਫ ਸਾਡੇ ਬੰਦਿਆਂ ਨੇ ਬਣਾਈ, ਹਾਂਜੀ, ਕਿਸੇ ਦੇ ਬਾਹਰ ਨਹੀਂ ਬਣੀ, ਕਿਸੇ ਕੋਈ ਮੀਡੀਆ ਉੱਥੇ ਨਹੀਂ ਸੀ, ਕੋਈ ਨੈਸ਼ਨਲ ਚੈਨਲ ਉੱਥੇ ਨਹੀਂ ਸੀ ਜੀ, ਇਹ ਅੰਦਰ ਸਾਡੇ ਜਿਹੜੇ ਮੌਜੂਦਾ ਹਾਕਮ ਨੇ ਉਹਨਾਂ ਨੇ ਬਣਾਈ, ਉਹਨਾਂ ਨੇ ਇਸ ਨੂੰ ਡਿਸਟ੍ਰੀਬਿਊਟ ਕੀਤਾ, ਹਰ ਇੱਕ ਚੈਨਲ 'ਤੇ ਪਹੁੰਚਾਇਆ ਜੀ, ਸਾਡੇ ਕੋਲ ਵੀ ਬਣੀਆਂ ਪਈਆਂ ਜੀ ਜੀ, ਲੇਕਿਨ ਅਸੀਂ ਉਹਨੂੰ ਆਪਣੀ ਇੱਜ਼ਤ ਨੂੰ ਆਪ ਸੰਭਾਲ ਕੇ ਰੱਖਣ ਦੀ ਗੱਲ ਕਰਕੇ, ਮਾੜਾ ਜ਼ਰੂਰ ਹੋਇਆ, ਲੇਕਿਨ ਉਸ ਮਾੜੇ ਨੂੰ ਉਛਾਲਣਾ, ਉਹ ਸਾਰੀ ਮਾੜਾ ਤਾਂ ਹੁਣ ਕੁਛ ਥੋੜ੍ਹੇ ਲੋਕਾਂ ਦੇ ਵਿੱਚ ਹੋਇਆ ਨਾ ਜੀ, ਇਸ ਨੂੰ ਪੂਰੀ ਦੁਨੀਆਂ ਦੇ ਵਿੱਚ ਉਛਾਲ ਦਿੱਤਾ ਜਾਣਾ, ਇਹ ਉਸ ਤੋਂ ਵੱਡਾ ਜ਼ੁਲਮ ਹੈ। ਇਹ ਕਰਨ ਵਾਲੇ ਵੀ ਅਸੀਂ ਇਹ ਵੀ ਇੱਕ ਸੋਚ ਹੁੰਦੀ ਹੈ ਕਿ ਕਈ ਵਾਰੀ ਹੁੰਦਾ ਕਿ ਜੇ ਕਿਧਰੇ ਗੁਨਾਹ ਹੋ ਰਿਹਾ ਉਸ ਨੂੰ ਇਗਨੋਰ ਕਰ ਦਿੱਤਾ ਜਾਏ, ਢੱਕ ਦਿੱਤਾ ਜਾਏ,
या ता कि घट्टो घट उस जग जाहिर किया जाए ताकि उस दे नाल जिहड़ा दूजियां नूं भी उस तो कुछ शर्म आए या कुछ प्रेरणा लै सकता। पर जग जी जग एक मिनट जग जाहिर जिहड़ा करना है ठीक है उन्हें अपनी कम्यूनिटी के करो कुछ सुधार करिए जिहड़ा असीं अज्ज इन्हां जिहड़े अमरीका जिहड़े कंट्री दे विच बैठे हाँ जिहड़े असीं इहनूं इत्थे जग जाहिर करने हाँ जिन्हें जिन्हों को साढ़े धर्म बारे पता नहीं लेकिन उन्होंने एक नैगेटिव सोच तो उन्होंने मिल गई ना अगे अगे गुरमेज सिंह जी कहते ना दीवारों के कन्न होंगे है हूँ तो दीवारों दखा भी है हूँ तो सानू बहुत ही चेतन हो के कम करना पैना हर बंदे इदा सोच के तुरना पैना समाज विचरना पैना कि मेरी हर चीज़ में जिम्मे पहला कहते रब देख रहा है हूँ तो होएगा कि सारा कुछ आम जनता भी देख रही है। बिल्कुल सही गल तुहाडी एक गल फिर मैं तुहानू क्लीयर करना चाहुंदा जी जिहड़े बंदे अगे सी उन्होंने जैसे अंदर वड़े जिहड़े अंदर बंदे बैठे सी वो उठ के चादर चुकी उन्हें कुरबाना चुक लिया चमड़े चक ले उन्हां कोल मत्था टेकन का समय नहीं वो सीधे जाके फिर इस करके माइक्रोफोन फड़े वो जिहड़ी मूवी है इन्हां दे बंदे जिहड़े सिक्योरिटी वाले हायर किए ने वो मूवी उन्होंने बनाई अदालत विच है तुसी उत्थे भी सबूत पेश करोगे गवाहियां ते सबूतां ते पर गल ये है कि वो जिहड़ियां कोर्ट आफ लॉ है कोर्ट आफ जस्टिस नहीं जिस बंदे नूं जिन्हों कहते हैं लबों पे रंग उल्फत के भरे हैं दिल कदूरत से खुदा की बात करते हो खुदा से कौन डरता है जिस बंदे नू गुरु ग्रंथ साहब दा डर और भाव नहीं रहा उन्हों अदालतां दा पुलिस दा समाज दा की डर रह जाएगा। ये गल जिहड़ी कही ना तुसीं इहो गल ही करदे आ मतलब मैं एक बतौरे सिख दे एक आम बंदे दी वेदना दस रहा कि सही गल कर रहे जी जी जिहड़े बंदे नू उस गुरु महाराज ओहदा डर नहीं रहा हाँ होई सौं दा डर नहीं हाँ रहा बाकी खत्म है फिर जदों ही प्रधानगियां पढ़ाईयां सी ना जदों दित्तियां ही प्रधानगियां उदों चारां प्रधान नू खड़े करके गल च परने पा के ਇਹਨਾਂ ਦੇ ਸਰੋਪਾਏ ਤੇ ਇਹਨਾਂ ਨੂੰ ਸਹੁੰ ਚੁਕਾਈ ਗਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਨਾਲ ਅਸੀਂ ਖਾਧੀ ਸੀ। ਇੱਕ ਮੇਰਾ ਅਖੀਰਲਾ ਸਵਾਲ ਹੈ ਕਿ ਕੀ ਐਸੇ ਜਿਹੜੇ ਵਿਅਕਤੀ ਇਹਦੇ 'ਚ ਸਾਰੇ ਸ਼ਾਮਿਲ ਹੈ ਕੋਈ ਵੀ ਹੋਏ ਭਾਵੇਂ ਕੀ ਉਹਨਾਂ ਨੂੰ ਕੋਈ ਇਖਲਾਕੀ ਧਾਰਮਿਕ ਅਧਿਕਾਰ ਹੈ ਕਿ ਉਹ ਗੁਰਦੁਆਰੇ ਦੇ ਪ੍ਰਬੰਧ ਦੇ ਨੇੜੇ ਵੀ ਜਾਣ ਕੋਈ ਵੀ ਹੋਏ ਜਿਹੜਾ ਬੰਦਾ ਗਲਤ ਹੈ ਉਹਨੂੰ ਬਿਲਕੁਲ ਜਿਹੜਾ ਵੀ ਇਨਵੋਲਵ ਹੋਏ ਪਰ ਇੱਕ ਬੰਦਾ ਵੇਖੋ ਗੁਰਦੁਆਰਾ ਅੱਧੇ ਮਿੰਟ ਦੇ ਸਿਰਫ 10 ਸੈਕਿੰਡ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਿਰਫ 10 ਸੈਕਿੰਡ ਵਿੱਚ ਸਿਰਫ 10 ਸੈਕਿੰਡ ਸਾਡੇ ਕੋਲ ਹੈ ਜਵਾਂਗਾ ਕਿ ਜਿਹੜਾ ਜੋ ਵੀ ਜਦੋਂ ਅਸੀਂ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹਾਂ ਤੇ ਅਸੀਂ ਕਸਮ ਚੁੱਕਦੇ ਹਾਂ ਤਾਂ ਉਸ ਤੇ ਪੂਰਾ ਉਤਰਨਾ ਚਾਹੀਦਾ ਤੁਸੀਂ ਗੁਰਮੇਜ ਮੈਂ ਬਿਲਕੁਲ ਇਸ ਤੇ ਜੋ ਸਰਪੰਚ ਸਾਹਿਬ ਨੇ ਕਿਹਾ ਗੁਰੂ ਮਹਾਰਾਜ ਨੂੰ ਅਸੀਂ ਹਾਜ਼ਰ ਨਾਜ਼ਰ ਜਾਣਦੇ ਹਾਂ ਜੀ ਤੇ ਜਦੋਂ ਅਸੀਂ ਉੱਥੇ ਕਸਮ ਖਾ ਲੈਂਦੇ ਹਾਂ ਸਾਨੂੰ ਉੱਥੇ ਪੂਰਾ ਉਤਰਨਾ ਚਾਹੀਦਾ ਜੇ ਅਸੀਂ ਉੱਥੇ ਪੂਰੇ ਨਹੀਂ ਉਤਰਦੇ ਫਿਰ ਅਸੀਂ ਗੁਰੂ ਦੇ ਵੀ ਨਹੀਂ ਤੇ ਫਿਰ ਅਸੀਂ ਕਿਸੇ ਦੇ ਵੀ ਨਹੀਂ ਠੀਕ ਤੁਹਾਡਾ ਮੈਂ ਇਹ ਕਹਿਣਾ ਕਿ ਵੇਖੋ ਸਾਨੂੰ ਆਪਣੇ ਬਹੁਤ ਵਧੀਆ ਸੱਚੇ ਸੁੱਚੇ ਅਸ਼ਕਨਾਂ ਚੱਲਣਾ ਚਾਹੀਦਾ ਅਸੀਂ ਹਮੇਸ਼ਾ ਸਾਡਾ ਬੈਕਗਰਾਊਂਡ ਵੀ ਇਸ ਤਰ੍ਹਾਂ ਹੀ ਕਰਦੇ ਰਹੇ ਹਾਂ ਕਮਿਊਨਿਟੀ ਦੇ ਵਿੱਚ ਰਹਿੰਦੇ ਹਾਂ ਸਾਰਿਆਂ ਨੂੰ ਇਕੱਠਿਆਂ ਕੀਤਾ ਪਰ ਇਸ ਇਨਸਾਨ ਨੇ ਗੁਰੂ ਗ੍ਰੰਥ ਸਾਹਿਬ ਚੁੱਕੀ ਕਸਮ ਤੋੜ ਕੇ ਸਾਡਾ 12-13 ਸਾਲ ਦਾ ਗੁਰੂ ਘਰ ਦਾ ਜੋ ਇਸਤਮਾਨ ਸੀ ਉਹਨੂੰ ਮਿੱਟੀ 'ਚ ਮਿਲਾ ਦਿੱਤਾ ਇਸ ਨਾਲ ਜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਦਾ ਪ੍ਰਧਾਨਗੀ ਇਹਨਾਂ ਨੂੰ ਰਾਮਲਾ ਦੇ ਦਿੰਦਾ ਸਾਡਾ ਉੱਦਾਂ ਸ਼ਾਨ ਬਣੀ ਰਹਿਣੀ ਸੀ ਸਿੱਖ ਕੌਮ ਦੀ ਉਸ ਤਰ੍ਹਾਂ ਹੀ ਸ਼ਾਨ ਬਣੀ ਰਹਿਣੀ ਸੋ ਠੀਕ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦਾ ਔਰ ਇਸ ਦੇ ਬਾਰੇ ਵਿਸਥਾਰ ਸਹਿਤ ਦੱਸਣ ਦਾ ਪਰ ਅਖੀਰ ਦੇ ਵਿੱਚ ਉਹ ਜਿਹੜਾ ਇੱਕ ਦਰਦ ਹੈ ਜਿਹੜੀ ਇੱਕ ਪੀੜਾ ਹੈ ਜਿਹੜੀ ਇੱਕ ਸ਼ਰਮ ਹੈ ਉਹ ਮਿਟਦੀ ਨਹੀਂ ਪਈ ਹੈਗੀ ਔਰ ਇਹ ਪਤਾ ਨਹੀਂ ਸ਼ਾਇਦ ਮਿਟੇਗੀ ਵੀ ਨਹੀਂ ਬਹੁਤ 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 ਤੁਹਾਡਾ ਧੰਨਵਾਦ ਹੈ। ਇੱਕ ਗੱਲ ਨਾਭਾ ਸਾਹਿਬ ਮੈਂ ਨਾ ਜਿਹੜੀ ਉਹੀ ਗੱਲ ਜਦੋਂ ਉਹ ਬੰਦੇ ਅੰਦਰ ਵੜੇ ਉਹ ਦੇਖਦੇ ਕਿ ਉਸੇ ਵੇਲੇ ਉਹਨਾਂ ਕਿਰਪਾਨਾਂ ਚੱਕ ਲਈਆਂ ਜਿਸ ਨਾਲ ਤੁਸੀਂ ਗੱਲ ਕਰ ਚੁੱਕੇ ਹੋ ਮੇਰੇ ਖਿਆਲ 2-3 ਵਾਰੀ ਤੁਸੀਂ ਉਹ ਦੱਸ ਦਿੱਤਾ ਸੋ ਬਹੁਤ ਬਹੁਤ ਧੰਨਵਾਦ ਸਮਾਂ ਇਜਾਜ਼ਤ ਦੀ ਜੀ ਸਾਡੇ ਵੀ ਜਿਹੜੇ ਦਿਲ ਹੈ ਉਹ ਤੁਸੀਂ ਫੋਲ ਕੇ ਨਹੀਂ ਦੇਖ ਸਕਦੇ ਜੀ ਜੀ ਇਹ ਇਕੱਲਾ ਦਰਦ ਮੈਂ ਤਾਂ ਸ਼ਾਇਦ ਪ੍ਰਧਾਨ ਬਣਨ ਤੋਂ ਪਹਿਲੇ ਛੱਡ ਜਾਂਦਾ ਜੀ ਮੈਨੂੰ ਪਤਾ ਹੁੰਦਾ ਇੱਥੇ ਤੱਕ ਕੋਈ ਪਹੁੰਚਣ ਵਾਲਾ ਹੈ ਜੀ ਮੈਂ ਤਾਂ ਕਿਹਾ ਵਾਹਿਗੁਰੂ ਤੋਂ ਸਭ ਡਰਦੇ ਆ ਜਿੰਨਾ ਮੈਂ ਡਰਨਾ ਪਰ ਮੈਨੂੰ ਲੱਗਦਾ ਕਿ ਸ਼ਾਇਦ ਇਸ ਸਮਾਜ ਦੇ ਵਿੱਚ ਡਰਨ ਵਾਲੇ ਘੱਟ ਹੈਗੇ ਆ ਉਸ ਪਰਮਾਤਮਾ ਤੋਂ ਜਿੱਥੇ ਅਸੀਂ ਅਕਸਰ ਕਦੀ ਨਾ ਕਦੀ ਤਾਂ ਉਸਦੀ ਮੁੱਠ ਦੇ ਵਿੱਚ ਜਾਣਾ ਹੈ ਸੋ ਐਸਾ ਨਾ ਹੋਏ ਜਿਵੇਂ ਤਾਰਾ ਸਿੰਘ ਕਾਮਲ ਨੇ ਇੱਕ ਤਨਜ਼ੀਆ ਲਹਿਜ਼ੇ 'ਚ ਕਿਹਾ ਸੀ ਦਏ ਜਵਾਬ ਨਾ ਫਤਿਹ ਕਾ ਬੋਲੇ ਮੂੜ ਸਮਾਨ ਕਹੇ ਨਾਥ ਸੋ ਜਾਣੀਏ ਸੋਜਨ ਹੈ ਪ੍ਰਧਾਨ ਸੋ ਇੱਦਾਂ ਦੇ ਹਾਲਤ ਨਾ ਹੋ ਜਾਏ ਤਾਂ ਕਿ ਲੋਕ ਉਸ ਤੋਂ ਸ਼ਰਮਸਾਰ ਹੋਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ
ਅੱਜ ਦੇ ਇਸ ਵਿਸ਼ੇਸ਼ ਮੁੱਦਾ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਬ੍ਰੇਕ ਦੇ ਬਾਅਦ ਨਿੱਘਾ ਸਵਾਗਤ ਹੈ। ਅਸੀਂ ਸ਼ਰਮਸਾਰ ਹਾਂ, ਸਾਡਾ ਸਿਰ ਚੁੱਕਿਆ ਹੈ, ਅੱਖਾਂ ਨਮ ਹਨ ਕਿ ਪੰਜਾਬ ਤੋਂ ਬਾਹਰ ਇਤਨੀ ਦੂਰ ਅਸੀਂ ਕਿਸ ਮਕਸਦ ਲਈ ਆਏ ਹਾਂ, ਕਿਸ ਉਦੇਸ਼ ਨੂੰ ਲੈ ਕੇ ਆਏ ਹਾਂ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ, ਅਸੀਂ ਨਵੀਂ ਜਨਰੇਸ਼ਨ ਨੂੰ ਕੁਛ ਵਿਰਸਾ ਦੇ ਸਕੀਏ, ਕੁਛ ਗੁਰੂ ਦੇ ਨਾਲ ਜੋੜ ਸਕੀਏ, ਕੁਛ ਗੁਰ ਆਸ਼ੇ ਨਾਲ ਜੋੜ ਸਕੀਏ। ਪਰ ਸਾਡੇ ਹੱਥ ਪੱਲੇ ਕੀ ਹੈ? ਕੋਈ ਗੁਰਦੁਆਰਾ ਸਾਹਿਬ ਸ਼ਾਇਦ ਉਂਗਲਾਂ ਦੇ ਉੱਤੇ ਗਿਣ ਸਕਾਂਗੇ ਜਿੱਥੇ ਮਰਿਆਦਾ ਮੁਤਾਬਕ ਔਰ ਸ਼ਾਂਤੀਪੂਰਵਕ ਅਮਨ ਦੇ ਨਾਲ ਉਹ ਕੰਮ ਹੋ ਰਿਹਾ ਹੋਏ। ਨਹੀਂ ਤਾਂ ਹਰ ਗੁਰਦੁਆਰਾ ਸਾਹਿਬ ਦਾ, ਹਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦਾ ਆਪਸ ਵਿੱਚ ਇਸ ਤਰੀਕੇ ਦੇ ਨਾਲ ਉੱਥੇ ਲੜਾਈ ਝਗੜਾ ਹੈ, ਇਸ ਤਰੀਕੇ ਦੇ ਨਾਲ ਕੋਰਟਾਂ ਕਚਹਿਰੀਆਂ ਵਿੱਚ ਹੈ। ਔਰ ਉਸ ਤੋਂ ਵੀ ਅਫਸੋਸਨਾਕ ਗੱਲ ਹੈ ਕਿ ਜਦੋਂ ਵੀ ਮੁਕੱਦਮੇ ਕਚਹਿਰੀਆਂ ਵਿੱਚ ਜਾਂਦੇ ਹਨ ਤਾਂ ਇਹ ਯਕੀਨਨ ਹੈ ਕਿ ਉਹ ਖਰਚਾ, ਉਹ ਜਿਹੜਾ ਸਾਰੇ ਦਾ ਸਾਰਾ ਜੋ ਕੁਛ ਵੀ ਉਸ ਦੇ ਉੱਤੇ ਖਰਚਾ ਆਉਂਦਾ ਹੈ ਉਹ ਗੁਰੂ ਦੀ ਗੋਲਕ ਵਿੱਚੋਂ ਜਾਂਦਾ ਹੈ। ਜਿਹੜੇ ਲੋਕ ਇੱਕ ਇੱਕ ਪੈਸਾ ਜੋੜ ਕੇ ਅਗਰ ਉੱਥੇ ਮੱਥਾ ਟੇਕਦੇ ਹਨ ਉਹ ਸਾਰਾ ਪੈਸਾ ਇਹਨਾਂ ਕੰਮਾਂ 'ਚ ਲੱਗਦਾ ਹੈ। ਇਹ ਵੀ ਇੱਕ ਪਾਸੇ ਸੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਰਵੋੱਚ ਸਥਾਨ ਦਿੰਦੇ ਹਾਂ, ਗੁਰੂ ਸਾਹਿਬ ਨੇ ਉਸਨੂੰ ਨਤਮਸਤਕ ਹੋ ਕੇ ਮੱਥਾ ਟੇਕ ਦਿੱਤਾ, ਉਸ ਦੇ ਲੜ ਲਾ ਦਿੱਤਾ, ਗੁਰੂ ਅਰਜਨ ਸਾਹਿਬ ਨੇ ਆਪਣੀ ਮੰਜੀ ਸਾਹਿਬ ਉਸਨੂੰ ਦੇ ਦਿੱਤੀ। ਉਸ ਸਥਾਨ ਦੇ ਮੌਜੂਦਗੀ ਵਿੱਚ ਅਗਰ ਕਿਸੇ ਕਿਸਮ ਦੀ ਜੋ ਬਦਤਮੀਜ਼ੀ ਔਰ ਜਿਸ ਢੰਗ ਦੇ ਨਾਲ ਅਗਰ ਉੱਥੇ ਕੋਈ ਐਸੀ ਗੱਲ ਕੀਤੀ ਜਾਂਦੀ ਹੈ ਤਾਂ ਇਹ ਇਸ ਦਾ ਇੱਕੋ ਇੱਕ ਫਲ ਹੋਏਗਾ, ਇੱਕੋ ਇੱਕ ਨਤੀਜਾ ਹੋਏਗਾ, ਹੋਰ ਕੋਈ ਨਤੀਜਾ ਨਹੀਂ ਨਿਕਲ ਸਕਦਾ। ਉਹ ਨਤੀਜਾ ਹੈ ਕਿ ਨਵੀਂ ਜਨਰੇਸ਼ਨ ਜਿਹੜੀ ਪਹਿਲਾਂ ਹੀ ਸਾਡੇ ਕਿਰਦਾਰ ਨੂੰ ਵੇਖ ਕੇ ਗੁਰੂ ਘਰ ਤੋਂ ਮੂੰਹ ਮੋੜੀ ਜਾ ਰਹੀ ਹੈ ਉਹ ਉਸ ਤੋਂ ਹੋਰ ਦੂਰ ਚਲੀ ਜਾਏਗੀ। ਜੇ ਤਾਂ ਸਾਡਾ ਨਿਸ਼ਾਨਾ ਇਹ ਹੈ, ਜੇ ਸਾਡਾ ਮਕਸਦ ਇਹ ਹੈ, ਫਿਰ ਅਸੀਂ ਕਾਮਯਾਬ ਹਾਂ। ਫਿਰ ਹਰ ਗੁਰਦੁਆਰੇ ਦੇ ਵਿੱਚ ਇਹ ਇੱਕ ਲੜਾਈ ਲਾਜ਼ਮੀ ਕਰ ਦੇਣੀ ਚਾਹੀਦੀ ਹੈ। ਪਰ ਜਿਸ ਢੰਗ ਦੇ ਨਾਲ ਆਪਨੇ ਵੀਡੀਓ ਕਲਿਪਿੰਗਸ ਦੇਖੀਆਂ, ਜਿਸ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਹਾਲ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਪਾਸੇ ਕਰਕੇ, ਗੁਰੂ ਗ੍ਰੰਥ ਸਾਹਿਬ ਨੂੰ ਬਿਲਕੁਲ ਨਜ਼ਰਅੰਦਾਜ਼ ਕਰਦਿਆਂ ਹੋਇਆਂ ਜੋ ਕੁਛ ਉੱਥੇ ਵਾਪਰਿਆ, ਜਿਸ ਢੰਗ ਨਾਲ ਵਾਪਰਿਆ, ਉਹ ਪੂਰੀ ਕੌਮ ਲਈ ਸ਼ਰਮਨਾਕ ਹੈ। ਇਹ ਨਿਸ਼ਾਨ, ਇਹ ਜ਼ਖਮ ਨਹੀਂ ਮਿਟਣੇ। ਪ੍ਰਧਾਨਗੀਆਂ ਬਦਲ ਜਾਣਗੀਆਂ, ਪ੍ਰਧਾਨ ਬਦਲ ਜਾਣਗੇ, ਨਵੇਂ ਅਹੁਦੇਦਾਰ ਆ ਜਾਣਗੇ, ਨਵੇਂ ਅਹੁਦੇ ਕਾਇਮ ਹੋ ਜਾਣਗੇ, ਪਰ ਇਹ ਜਿਹੜਾ ਕਾਂਡ ਹੋਇਆ ਹੈ ਇਹ ਬਹੁਤ ਹੀ ਅਫਸੋਸਨਾਕ ਹੈ। ਪ੍ਰਧਾਨ ਅਹੁਦੇਦਾਰ ਕਮੇਟੀਆਂ ਬਦਲਦੀਆਂ ਰਹਿਣਗੀਆਂ, ਬਦਲਦੀਆਂ ਰਹੀਆਂ ਹਨ। ਕੌਮ ਨੇ ਬੜੇ ਐਕਸਪੈਰੀਮੈਂਟ ਕੀਤੇ, ਮਸੰਦ ਬਣਾਏ, ਮਹੰਤ ਬਣਾਏ, ਕਮੇਟੀਆਂ ਬਣਾਈਆਂ, ਕਈ ਕੁਛ ਇਹ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਸਿੱਖ ਨੇ ਗੁਰੂ ਘਰ ਦੇ ਨਾਲ ਜੁੜਨਾ, ਗੁਰਦੁਆਰਾ ਸਾਹਿਬ ਦੇ ਨਾਲ ਜੁੜਨਾ। ਜਦੋਂ ਮੱਸਾ ਰੰਗੜ ਦਾ ਵੀ ਦਬਦਬਾ ਸੀ, ਜਦੋਂ ਮੱਸਾ ਰੰਗੜ ਦਾ ਵੀ ਕਬਜ਼ਾ ਸੀ, ਫਿਰ ਵੀ ਸਿੰਘ ਅਰਦਾਸ ਕਰਕੇ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੀ ਲਾਲਸਾ ਔਰ ਲੋਚਾ ਰੱਖਦੇ ਸਨ, ਉੱਥੇ ਇਸ਼ਨਾਨ ਕਰਨ ਜਾਂਦੇ ਸਨ। ਪਰ ਅੱਜ ਸਾਨੂੰ ਕੀ ਹੋ ਗਿਆ? ਸਾਨੂੰ ਸਾਰਾ ਕੁਛ ਹੁੰਦਿਆਂ ਸੁਣਦਿਆਂ ਜਿਸ ਢੰਗ ਦੇ ਨਾਲ ਅਸੀਂ ਆਪਣੇ ਆਪ ਨੂੰ ਪੇਸ਼ ਕਰ ਰਹੇ ਹਾਂ, ਇਹ ਕਿਹੜਾ ਮਾਡਲ ਅਸੀਂ ਪੇਸ਼ ਕਰ ਰਹੇ ਹਾਂ? ਜਿਹੜਾ ਪੱਖ ਦੂਸਰੀ ਧੜੇ ਦਾ, ਜਿਨ੍ਹਾਂ ਦੇ ਨਾਲ ਉਹ ਸਾਰੀ ਭੀੜ ਇੱਕ ਹਜੂਮ ਦੇ ਰੂਪ ਵਿੱਚ, ਇੱਕ ਹਜੂਮ ਦੇ ਤੌਰ ਦੇ ਉੱਤੇ ਦਰਬਾਰ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਗਈ ਔਰ ਜਿਸ ਢੰਗ ਦੇ ਨਾਲ ਗਈ, ਔਰ ਉਸਨੂੰ ਕਿਸੇ ਵੀ ਹਾਲਤ ਵਿੱਚ ਸ਼ਰਧਾਲੂ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ, ਕਿਸੇ ਨੇ ਵੀ ਮੱਥਾ ਨਹੀਂ ਟੇਕਿਆ, ਸਿਰਫ ਸਿੱਧੇ ਜਾਂਦੇ ਸਾਰ ਉੱਥੇ ਲੜਾਈ ਝਗੜਾ ਉਹ ਸ਼ੁਰੂ ਹੋਇਆ। ਹੁਣ ਇਸ ਦਾ ਦੂਸਰਾ ਪੱਖ ਹੈ, ਲੜਾਈ ਕਦੀ ਵੀ ਇੱਕ ਤਰਫਾ ਨਹੀਂ ਹੁੰਦੀ, ਲੜਾਈ ਦਾ ਕਾਰਨ ਇੱਕ ਪਾਸੇ ਨਹੀਂ ਹੋ ਸਕਦਾ, ਜੇਕਰ ਅਗਰ ਕਿਧਰੇ ਲੜਾਈ ਹੈ ਤਾਂ ਦੋ ਪੱਖ ਹੋਣਗੇ। ਹਾਂ, ਜੇ ਤਾਂ ਇੱਕ ਤਰਫਾ ਹੋਏਗੀ, ਜਿਵੇਂ ਨਨਕਾਣਾ ਸਾਹਿਬ ਵਿੱਚ ਹੋਇਆ ਸੀ ਕਿ ਉਹ ਸਿਮਰਨ ਕਰਦੇ ਹੋਏ, ਵਾਹਿਗੁਰੂ ਦਾ ਜਾਪ ਜਪਦਿਆਂ ਹੋਇਆਂ ਉਹਨਾਂ ਦੇ ਉੱਤੇ ਨਰੈਣੂ ਦੇ ਗੁੰਡਿਆਂ ਨੇ ਹਮਲਾ ਕੀਤਾ, ਉਹ ਇੱਕ ਵੱਖਰੀ ਗੱਲ ਹੈ। ਪਰ ਜੇਕਰ ਦੋਨੋਂ ਪਾਸੇ ਤੋਂ ਹੋਇਆ ਹੈ, ਫਿਰ ਇਸ ਨੂੰ ਉਹ ਗੱਲ ਦਾ ਰੁਤਬਾ ਨਹੀਂ ਦਿੱਤਾ ਜਾ ਸਕਦਾ। ਦੂਸਰਾ ਪੱਖ ਜਿਹੜਾ, ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਅਧੀਨ ਹੈ, ਜਿਨ੍ਹਾਂ ਦੇ ਅਧੀਨ ਇਹ ਪ੍ਰਬੰਧ ਮੱਖਣ ਸ਼ਾਹ ਲਬਾਣਾ
सिख सोसाइटी का जो प्रबंध कर रहे हैं साढ़े नाल मौजूद हैं सरदार जरनैल सिंह जी जो कि मौजूदा प्रधान हैं और इन्हों दे नाल सरदार कुलबीर सिंह जी जो कि मौजूदा जनरल सकत्तर हैं ते इन्हों दे नाल सरदार गुरचरण सिंह जी जो कि एक प्रमुख मैंबर हैं इस गुरद्वारा साहब की प्रबंधक कमेटी के तो तुहाडा सारिआं दा बहुत बहुत स्वागत है चंगे टाइम ते नहीं पर एक अफसोसनाक वाक्य दे तौर दे उत्ते तुसी इस समय दे उत्ते तुसी मौजूद हो फिर भी तुहाडा स्वागत है जो कुछ ये सारा कुछ वापरिया तुहाडी मौजूदगी दे विच वापरिया जो कुछ तुसी वेख्या इस नूं रोकण दे लई की कोई चारा कोई उपराला कोई ढंग कीता जा सकदा सी की ओ कीता गया जे नहीं कीता गया तो क्यों नहीं कीता गया सरदार जरनैल सिंह जी जे आप इस दे बारे कुछ जानकारी या रोशनी पा सको वाहिगुरु जी का खालसा वाहिगुरु जी की फतेह दास पहला सिख होने के नाते शर्मसार ना सिर झुका के सारी संगत को माफ़ी मंगना जो कि मैं नहीं समझ सकता ही कि साढ़े सिखां दे विच इन्ने गिरे सिख भी हो सकते हैं जिहड़े कि गुरु घर आ के लड़ाइया झगड़िया के तरीके नाल गुरु घर अंदर एंटर होना माड़िया भावना नाल सिखां नूं ठेस पहुँचाणी खैर दास उस दिन करीब 9 बजे करीब साथ अपने फैमिली के बच्चों नाल गुरु घर दे विच आया अते उस दिन खंड प्रसाद के भोग भी पाए गए संगत बिल्कुल कीर्तन का आनंद मा रही सी करीब 11 बजे के करीब होमे दे मारे कुछ अपने सिख वीर सिख भाईचारे विचों जो कि असी कह सकने यूएसए श्रोमणी अकाली दल प्रधान सरदार मनजीत सिंह दे लड़का अते न्यूयॉर्क दे श्रोमणी अकाली दल दे प्रधान सरदार रवीर सिंह अते उस दे भरा सुखजिंदर सिंह अते उस दे भरा बलविंदर सिंह अते उन्हां दे बच्चे अते उन्हां दे साली साहब दे बच्चे होर जिन्ने भी उन्हां दे परिवार दे मैंबर अते जे कह सकते हैं श्रोमणी अकाली दल अमेरिका लेवल ते प्रीतम सिंह जो चेयरमैन साहब ने उन्हां दे भरा बलदेव सिंह जो कि अकाली दल दे सीनियर लीडर होण दे नाते बाबा मक्खन शाह गुरु घर दे विच सीनियर मैंबर होण दे नाते साबका प्रधान साबका प्रधान होने के नाते एडा वड्डा हमला जानलेवा एक अटैक के तरीके नाल करना मैं समझना यह बड़ा मंदभागा इन्होंने घटना वापरी है सारिया ने तुसी यूट्यूब पर देखा भी है कि होमे दे नाल तरीके दे नाल गुरु घर दे विच इंटर होए अते उस टाइम कम्यूनिटी फेयर दे पुलिस अफसर उस टाइम गुरु घर दे विच मौजूद सन उन्होंने सारा कुछ ही चैक किया गुरु घर के अंदर कोई यहोजी चीज़ नहीं सी वो पूरी बिल्डिंग चैक करके बाहर गए पर उन्होंने मैनू एक नहीं समझ लगी कि बाहर एडे वे 100-125 बंदे के करीब तैयार हमलावारी हथियारबंद जो कि उन्होंने मौजूदा उन्होंने हथा हथियार टीवी भी है भी सारा तुम देखे ने कृपाना डांगा वे वे मैटल स्टंट जो लैके गुरु घर के अंदर इंटर होना ईवन के असी गुरु घर में जाने बड़े निम्रता ना बड़े प्यार ना इवन के मेरा ख्याल उस दिन असी मोस्टली एक जो एक जो जो गुरु घर का डोर है जोड़ा घर के नाल डोर उस तो सारे अंदर इंटर होंने उस तो मोस्टली सारे बाहर होंने जो एमरजेंसी डोर हैं सामने जो 4 डोर हट लगे हुए हैं 114 स्ट्रीट के वाले पासे वो डोर भी सारे खोले गए फटाफट 100-125 आदमी ने जो अंदर आन के फटाफट कई ने मेरा ख्याल जोड़े भी नहीं पूरे तारे कई ने पटके भी नहीं बने अंदर बड़ी रफ्तार नाल स्पीड नाल जनकारियां दी गूंज नाल अंदर वधन नूं कोशिश की पर रानगी दी गल इह आंदी है एक सिख होण दे नाते उन्हां गुरु महाराज दे अगे सिर भी मस्तक नहीं चुकाया मत्था भी टेकिया तो सीधे आण के मैक जो साडे बड़े सत्कारयोग साडे ग्रंथी साहिब रागी ढाडी रागी साहिब साडे इत्थे कीर्तन कर रहे सन तुसीं देखिया उन्हां दे अगों किद्दां मैक फड़िया गया तो मैक दे नाल लड़ाई स्टार्ट कर दी गई मैं समझना यह लड़ाई इन्हों जी लड़ाई कर मैं समझ लगी इन्होंने कि मन माड़ी भावना सी किस कोर्टा केस जाते हैं जितते भी हाँ हारते भी हाँ कोई मतलब यहोजी जी इन्होंने मन के जित प्राप्त वाली गल सी
ਅਤੇ ਮਤਲਬ ਮੇਰਾ ਖਿਆਲ ਇਹਨਾਂ ਨੂੰ ਲੜਾਈ ਵਾਲੀ ਕੋਈ ਗੱਲ ਨਹੀਂ ਸੀ ਕਰਨੀ ਚਾਹੀਦੀ ਜੀ। ਤੋ ਤੁਸੀਂ ਉਹ ਸਾਰਾ ਵਿਸਥਾਰ ਸਾਹਿਤ ਸਾਨੂੰ ਦੱਸਿਆ ਹੈ ਅਤੇ ਸਰ ਕੁਲਬੀਰ ਸਿੰਘ ਜੀ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਵੀ ਤਾਂ ਰਿਕਾਰਡਿੰਗ ਸਿਸਟਮ ਹੋਏਗਾ ਕੈਮਰਾ ਸਿਸਟਮ ਹੋਏਗਾ ਕੀ ਉਹਨੇ ਕੰਮ ਨਹੀਂ ਕੀਤਾ ਜਾਂ ਤੁਸੀਂ ਉਸਦੀ ਰਿਕਾਰਡਿੰਗ ਨਹੀਂ ਕੀਤੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਿੱਖ ਕੌਮ ਤੋਂ ਮਾਫ਼ੀ ਚਾਹੁੰਦਾ ਜੋ ਉਸ ਦਿਨ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ 'ਚ ਮਦਭਾਗਾ ਹਾਦਸਾ ਵਾਪਰਿਆ ਹੈ। ਦਾਸ ਨੇ ਸ਼ਾਇਦ ਕਦੀ ਸੋਚਿਆ ਵੀ ਨਹੀਂ ਸੀ। ਬਹੁਤ ਲੰਬਾ ਚਿਰ ਇੱਕ ਪੰਜਾਬ ਵਿੱਚ ਪੁਲਿਸ ਦੇ ਮੁਲਾਜ਼ਮ ਹੁੰਦਿਆਂ ਦਰਬਾਰ ਸਾਹਿਬ ਵਿੱਚ ਵੀ ਡਿਊਟੀ ਕੀਤੀ, ਕਦੀ ਉੱਥੇ ਵੀ ਨਹੀਂ ਵੇਖਿਆ ਕਿ ਅਸੀਂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਨਮਸਤਕ ਹੋਣ ਤੋਂ ਬਿਨਾਂ ਬਹਿਣ ਤੋਂ ਬਿਨਾਂ ਆਉਂਦਿਆਂ ਹੀ ਕੋਈ ਹਮਲਾ ਕਰ ਦਈਏ। ਜਿਸ ਵਕਤ ਮੈਂ ਇਹ ਸਾਰੇ ਹੀ ਸਾਥੀ ਅੰਦਰ ਵੜਦਿਆਂ ਨਾਰੇ ਲਾਉਂਦੇ ਵੇਖਿਆ ਉਹ ਮੈਨੂੰ ਬੜੀ ਉਮੀਦ ਸੀ ਕਿ ਮੱਥਾ ਟੇਕਣ 'ਤੇ ਇਹਨਾਂ ਬੈਠ ਜਾਣਾ ਹੈ, ਪਰ ਨਹੀਂ। ਮੇਰੇ ਮਨ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਹੈ ਕਿ ਸੰਗਤ ਨੇ ਕਿਸੇ ਪ੍ਰਧਾਨ ਜਾਂ ਕਿਸੇ ਨੂੰ ਵੀ ਮੱਥਾ ਨਹੀਂ ਟੇਕਣਾ। ਉਹਨਾਂ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਸੀ ਔਰ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈਣਾ ਸੀ, ਪਰ ਇਹ ਮਹਾਰਾਜ ਦੇ ਪਾਣੀ ਵਿੱਚ ਹੈ। ਤੁਸੀਂ ਮੇਰੇ 'ਤੇ ਸਵਾਲ ਕੀਤਾ ਹੈ, ਗੁਰੂ ਘਰ ਵਿੱਚ ਰਿਕਾਰਡਿੰਗ ਕੈਮਰਾ ਹੈ, ਇਹਦੇ ਬਾਰੇ ਜੋ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ ਜੀ। ਇਹ ਸਾਡੇ ਪ੍ਰਧਾਨ ਸਾਹਿਬ ਨੂੰ ਪਤਾ ਹੈ ਕਿਉਂਕਿ ਤੁਸੀਂ ਜਨਰਲ ਸਕੱਤਰ ਹੋ। ਮੈਂ ਕਿਹਾ ਮੇਰਾ ਐਗਜ਼ੀਕਿਊਟਿਵ ਹੈੱਡ ਹੈ, ਸਿਰਫ ਕੰਮ ਹੈ ਸਟੇਜ 'ਤੇ ਜੀ ਕਿ ਸਟੇਜ ਚਲਾਉਣੀ। ਔਰ ਤੁਸੀਂ ਉਸ ਦਿਨ ਮੌਜੂਦ ਸੀ? ਮੈਂ ਉਸ ਦਿਨ ਬਿਲਕੁਲ ਮੌਜੂਦ ਸੀ। ਠੀਕ ਹੈ। ਜਿਸ ਵਕਤ ਆਇਆ ਮੈਂ ਖੜ੍ਹਾ ਹੋਇਆ, ਮੈਨੂੰ ਸਕਿਉਰਟੀ ਵਾਲਿਆਂ ਪਿੱਛੇ ਕਰਕੇ ਖੜ੍ਹਾ ਕਰ ਛੱਡਿਆ ਹੈ। ਮੈਂ ਕਿਸੇ ਨੂੰ ਵੀ ਆਪਣੇ ਮੂੰਹ ਤੋਂ ਕੁਛ ਨਹੀਂ ਬੋਲਿਆ, ਇਹੋ ਹੀ ਹੱਥ ਜੋੜਦਾ ਰਿਹਾ ਕਿ ਤੁਸੀਂ ਬੈਠ ਜਾਓ, ਬਹਿ ਕੇ ਗੱਲ ਕਰ ਲਓ ਜੀ। ਕਿਉਂਕਿ ਉਸ ਤੋਂ ਪਹਿਲਾਂ ਫਰਾਈਡੇ ਵੀ ਅਸੀਂ ਗੁਰੂ ਘਰ ਸ਼ਾਮ ਨੂੰ ਦੀਵਾਨ 'ਚ ਗਏ ਹਾਂ ਅਤੇ ਮੇਰੇ ਜਾਣ ਤੋਂ ਪਹਿਲਾਂ ਹੀ ਓਂਕਾਰ ਸਿੰਘ ਸਟੇਜ ਲਾਉਣ ਲੱਗੇ ਸੀ ਅਤੇ ਗੁਰੂ ਘਰ ਦੇ ਪ੍ਰਧਾਨ ਨੇ ਮਨ੍ਹਾ ਕੀਤਾ। ਇਹਨਾਂ ਬੜੇ ਖੁਸ਼ੀ ਹਿਰਦੇ ਨਾਲ ਕਿਹਾ ਕਿ ਅਗਰ ਕੋਰਟ ਦਾ ਡਿਸੀਜਨ ਤੁਹਾਡੇ ਹੱਕ ਵਿੱਚ ਵੀ ਹੈਗਾ, ਕੋਈ ਪ੍ਰੋਬਲਮ ਨਹੀਂ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਤਾਂ ਮੈਂ ਉਸੇ ਵੇਲੇ ਬਾਹਰ ਆ ਕੇ ਪਰਮਜੀਤ ਸਿੰਘ ਬੇਗਵਾਲ ਨਾਲ ਗੱਲ ਕੀਤੀ ਕਿ ਮੈਂ ਤੁਹਾਨੂੰ ਜਰਨੈਲ ਸਿੰਘ ਤੁਹਾਡੇ ਨਾਲ ਪਾ ਦਿੰਦਾ ਵਾਂ, ਜੋ ਵੀ ਹੈ ਤੁਸੀਂ ਬਹਿ ਕੇ ਗੱਲ ਕਰ ਲਓ। ਇਸ ਤਰ੍ਹਾਂ ਜੂਮ ਬਣ ਕੇ ਇਹਦੇ ਤੁਸੀਂ ਦੁਆਲੇ 40-50 ਬੰਦੇ ਹੋ ਗਏ ਹੋ, ਇਹ ਮਾੜੀ ਗੱਲ ਹੈ। ਉਸ ਦਿਨ ਦਾ ਮੈਂ ਟਾਲਾ ਟਾਲ ਲਿਆ, ਮੈਂ ਪ੍ਰਧਾਨ ਜੀ ਨੂੰ ਨਾਲ ਲੈ ਕੇ ਘਰ ਨੂੰ ਚਲਾ ਗਿਆ ਕਿ ਤੂੰ ਆਪਣੇ ਘਰ ਚੱਲ, ਮੈਂ ਆਪਣੇ ਘਰ ਚੱਲਦਾ ਹਾਂ। ਔਰ ਐਤਵਾਰ ਦਾਸ ਜਦੋਂ ਆਇਆ ਤਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ, ਭਾਈ ਮਹਿੰਦਰ ਸਿੰਘ ਸਾਗਰ ਜੀ ਕੀਰਤਨ ਕਰ ਰਹੇ ਸਨ, ਸੰਗਤਾਂ ਬੈਠੀਆਂ ਹੋਈਆਂ ਸੀ ਔਰ ਬਾਹਰ ਪੁਲਿਸ ਵੀ ਆਈ ਹੋਈ ਸੀ। ਮੈਨੂੰ ਇਸ ਚੀਜ਼ ਦੀ ਹੈਰਾਨਗੀ ਹੈ ਕਿ ਜੋ ਸਾਡੇ ਜੌਨ ਮਕਲਾ ਕਮਿਊਨਿਟੀ ਪੁਲਿਸ ਅਫਸਰ ਹੈ ਉਹ ਪਹਿਲਾਂ ਗੁਰੂ ਦੇ ਦਰਬਾਰ 'ਚ ਅੰਦਰ ਆਇਆ, ਅੰਦਰ ਆਉਣ ਤੋਂ ਬਾਹਰ ਉਹ ਬਾਹਰ ਚਲਾ ਗਿਆ। ਕਿ ਉਸਨੇ ਵੀ ਨਹੀਂ ਸੋਚਿਆ ਕਿ ਬਾਹਰ ਹਜੂਮ ਹੈ, ਮੈਂ ਅੰਦਰ ਜਰਨੈਲ ਸਿੰਘ ਨੂੰ ਭਾ ਕੇ ਜਾਂ ਬਾਹਰਲੇ ਗਰੁੱਪ ਨੂੰ ਭਾ ਕੇ ਕੋਈ ਗੱਲ ਹੀ ਕਰ ਲਵਾਂ। ਆਮ ਨੈਵਰ ਅੰਡਰਸਟੈਂਡ ਕਿ ਪੁਲਿਸ ਦੀ ਕਾਹਦੀ ਰਿਸਪੋਂਸੀਬਿਲਿਟੀ ਹੈ ਜੀ। ਤੁਸੀਂ ਉਹ ਜਿਹੜੀਆਂ ਵੀਡੀਓ ਕਲਿਪਿੰਗ ਅਸੀਂ ਦਿਖਾਉਣੀ ਚਾਹਵਾਂਗੇ ਇੱਕ ਵਾਰੀ ਫਿਰ, ਕਿਉਂਕਿ ਉਹ ਵੀਡੀਓ ਕਲਿਪਿੰਗ ਦੇਖ ਕੇ ਔਰ ਅਸੀਂ ਚਾਹਵਾਂਗੇ ਕਿ ਉਹਦੇ ਵਿੱਚ ਜਿਹੜੇ ਉਹਦੇ ਵਿੱਚ ਕਿਹੜੇ ਵਿਅਕਤੀ ਉਹਦੇ 'ਚ ਸ਼ਾਮਿਲ ਹਨ, ਕੀ ਉਹਨਾਂ ਦੇ ਵਿੱਚੋਂ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ, ਔਰ ਉਹ ਕੌਣ ਹਨ, ਗੁਰਦੁਆਰੇ ਦੇ ਪ੍ਰਬੰਧ ਦੇ ਵਿੱਚ ਉਹਨਾਂ ਦਾ ਕੀ ਦਖਲ ਹੈ ਜਾਂ ਕਿਵੇਂ ਉਹਨਾਂ ਦਾ ਕੀ ਰੋਲ ਹੈ, ਅਸੀਂ ਅਗਰ ਉਹ ਵੀਡੀਓ ਕਲਿਪਿੰਗ ਦੇਖ ਸਕੀਏ ਤਾਂ।
ਸੋ ਇਹ ਉਹ ਮੰਦਭਾਗੀ ਘਟਨਾ ਨੂੰ ਦਰਸਾਉਂਦੀ ਹੋਈ ਉਹ ਵੀਡੀਓ ਦੀ ਕਲਿੱਪਿੰਗ ਹੈ ਜਿਹੜੀ ਸਾਰੇ ਮੀਡੀਆ ਦੇ ਉੱਤੇ ਨੈਸ਼ਨਲ ਮੀਡੀਆ ਦੇ ਉੱਤੇ ਵੀ ਗਈ ਹੈ ਸਾਰੀਆਂ ਅਖਬਾਰਾਂ ਵਿੱਚ ਜਿਸ ਦੀ ਚਰਚਾ ਹੈ। ਪ੍ਰਧਾਨ ਸਾਹਿਬ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਉਹਦੇ ਵਿੱਚ ਇੱਕ ਉਹ ਸੱਜਣ ਹਨ ਜਿਨ੍ਹਾਂ ਦੇ ਹੱਥ ਵਿੱਚ ਕੈਮਰਾ ਹੈ ਵੀਡੀਓ ਕੈਮਰਾ ਹੈ ਉਹ ਕੌਣ ਹਨ ਅਤੇ ਉਹਨਾਂ ਨੇ ਜੋ ਜਿਹੜੀ ਰਿਕਾਰਡਿੰਗ ਕੀਤੀ ਹੈ ਉਹ ਕਿੱਥੇ ਹੈ ਅਤੇ ਦੂਸਰੀ ਚੀਜ਼ ਜਿਹੜੀ ਤੁਸੀਂ ਗੱਲ ਸਕੁਲਬੀਰ ਸਿੰਘ ਜੀ ਨੂੰ ਗੱਲ ਕੀਤੀ ਸੀ ਕਿ ਤੁਹਾਡਾ ਗੁਰਦੁਆਰੇ ਦਾ ਵੀ ਸਿਸਟਮ ਹੈ ਗੁਰਦੁਆਰਾ ਸਾਹਿਬ ਦਾ ਰਿਕਾਰਡਿੰਗ ਦਾ ਉਹਦੀ ਕੀ ਪੋਜੀਸ਼ਨ ਹੈ ਉਹ ਤੁਸੀਂ ਰਿਕਾਰਡ ਕੀਤੀ? ਐਕਚੁਲੀ ਗੁਰਦੁਆਰਾ ਸਾਹਿਬ ਦੇ ਰਿਕਾਰਡ ਸਾਡੇ ਔਫਿਸ ਦੀਆਂ ਜਿਹੜੀਆਂ ਚਾਬੀਆਂ ਨੇ ਪੁਰਾਣੀਆਂ ਉਹ ਕਾਫੀ ਮੈਂਬਰਾਂ ਕੋਲ ਗੁਰੂ ਘਰ ਦੇ ਮੈਂਬਰਾਂ ਕੋਲ ਹੈਗੀਆਂ ਨੇ ਸੇਵਾਦਾਰਾਂ ਕੋਲ ਵੀ ਹੈਗੀਆਂ ਨੇ ਹੁਣ ਸਾਰੇ ਜਿਹੜੇ ਸੇਵਾਦਾਰ ਸਾਡੇ ਨਾਲ ਵੀ ਨਹੀਂ ਹੈਗੇ ਕੁਝ ਉਹਨਾਂ ਦੇ ਪਰਿਵਾਰਾਂ ਵਿੱਚ ਵੀ ਹੈਗੇ ਨੇ ਪਰ ਗੁਰੂ ਦਾ ਘਰ ਹੈ ਅਸੀਂ ਕਦੇ ਇਹੋ ਜਿਹੀ ਮਨ 'ਚ ਗੱਲ ਨਹੀਂ ਰੱਖੀ ਪਰ ਕਿਸੇ ਨੇ ਜਾ ਕੇ ਉੱਪਰੋਂ ਜੋ ਵੀਡੀਓ ਦੀ ਤਾਰ ਸਵਿੱਚ ਉਹਨਾਂ ਆਫ ਕਰ ਦਿੱਤਾ ਸੀ ਉਸ ਦਿਨ ਹੀ ਸੇਮ ਹੀ ਲੱਗੇ ਸੇਮ ਡੇ ਉਸ ਤੋਂ ਪਹਿਲੇ ਦੀਆਂ ਹੈਗੀਆਂ ਪਹਿਲਾਂ ਦੀ ਹੈਗੀ ਸਾਡੇ ਤੁਸੀਂ ਚੈੱਕ ਕੀਤੀ ਹੈ ਉਸ ਦਿਨ ਕਿ ਜਦੋਂ ਬੰਦ ਹੋ ਗਿਆ ਉਹਨੂੰ ਠੀਕ ਕਰਨ ਲਈ ਕੀ ਉਪਰਾਲਾ ਕੀਤਾ? ਠੀਕ ਕਰਨ ਲਈ ਮੈਂ ਰਾਈਟ ਵੇ ਜੋ ਕੈਮਰਾਮੈਨ ਹੈ ਉਹਨੂੰ ਮੈਂ ਮੰਗਾ ਕੇ ਹੋਰ ਵੀ ਮੈਂ 4 ਕੈਮਰੇ ਸਪੈਸ਼ਲ ਕੈਮਰੇ ਜੋ ਵਿਦ ਰਿਕਾਰਡਿੰਗ ਵੀ ਕਰਨਗੇ ਐਂਡ ਵਿਦ ਮੂਵੀ ਬਣਾਉਣਗੇ 4 ਸਪੈਸ਼ਲ ਕੈਮਰੇ ਸਾਡੇ ਕੋਲ 12 ਕੈਮਰੇ ਔਡਰ ਲੱਗੇ ਨੇ ਪਹਿਲਾਂ 4 ਕੈਮਰੇ ਮੈਂ ਹੋਰ ਆਰਡਰ ਕੀਤੇ ਨੇ ਜੋ ਕਿ ਕੱਲ੍ਹ ਨੂੰ ਇੰਸਟਾਲਮੈਂਟ ਕਰਨ ਵਾਸਤੇ ਨਹੀਂ ਉਹ ਤਾਂ ਉਸ ਦਿਨ ਪਰ ਉਸ ਦਿਨ ਦੀ ਰਿਕਾਰਡਿੰਗ ਤੁਹਾਨੂੰ ਅੰਦੇਸ਼ਾ ਸੀ ਕਿ ਝਗੜਾ ਹੋਏਗਾ ਉਸਦੀ ਰਿਕਾਰਡਿੰਗ ਤੁਸੀਂ ਕਰਵਾਈ ਸੀ? ਉਸ ਦਿਨ ਦੀ ਰਿਕਾਰਡਿੰਗ ਮੈਂ ਸਿਕਿਉਰਿਟੀ ਗਾਰਡ ਨੂੰ ਕੈਮਰਾ ਦਿੱਤਾ ਸੀ ਤੁਸੀਂ ਦੇਖ ਰਹੇ ਹੋ ਜਦੋਂ ਉਹ ਇਮਲੀ ਹਮਲਾਵਰ 'ਚ ਆਏ ਐਕਚੁਅਲੀ ਮੇਰੇ ਕੋਲ 2 ਸਿਕਿਉਰਟੀ ਗਾਰਡ ਸੀ ਉਹ ਵੀ ਕਨਫਿਊਜ਼ ਹੋ ਗਏ ਕੈਮਰਾ ਥੱਲੇ ਨੂੰ ਲੈ ਗਏ ਅੱਗੇ ਆ ਰਹੇ ਨੂੰ ਆਪਣਾ ਨੂੰ ਖਤਰਾ ਪੈ ਗਿਆ ਵੀ ਅਸੀਂ ਆਪਣੀ ਜਾਨ ਕਿੱਦਾਂ ਬਚਾਉਣੀ ਹੈ। ਨਹੀਂ ਉਹਨਾਂ ਨੇ ਵੀਡੀਓ ਰਿਕਾਰਡਿੰਗ ਕੀਤੀ ਹੈ ਉਹਨਾਂ ਵੀਡੀਓ ਰਿਕਾਰਡਿੰਗ ਜਿਹੜੀ ਪਹਿਲਾਂ ਉਹ ਥੋੜ੍ਹੀ ਕੁ ਕੀਤੀ ਉਹਨਾਂ ਨੇ ਪਰ ਉਹਨਾਂ ਦੀ ਕਲੀਅਰ ਰਿਕਾਰਡਿੰਗ ਨਹੀਂ ਆਈ ਪਰ ਜਦੋਂ ਆ ਰਹੇ ਨੇ ਬਿਲਕੁਲ ਕੈਮਰਾ ਨੂੰ ਥੱਲੇ ਆ ਰਿਹਾ ਉਸ ਤੋਂ ਬਾਅਦ ਜਿਹੜੇ ਬੰਦੇ ਲੜ ਰਹੇ ਉਹਨਾਂ ਛਡਾਉਣ ਵਿੱਚ ਜਿਹੜੀ ਇਹ ਵੀਡੀਓ ਰਿਕਾਰਡਿੰਗ ਦਿਖਾਈ ਇਹ ਕਿਸ ਨੇ ਕੀਤੀ ਹੈ? ਇਹ ਜਿਹੜੀ ਇਹ ਵੀਡੀਓ ਰਿਕਾਰਡ ਦਿਖਾਈ ਇਹੋ ਸਿਰਫ 2-3 ਮਿੰਟ ਦੀ ਰਿਕਾਰਡਿੰਗ ਇਹਨਾਂ ਵਿੱਚੋਂ ਇਹ ਦਿਖਾਈ ਇਸ ਦੇ ਵਿੱਚੋਂ ਹੀ ਹੈਗੀ ਹੈ। ਅੱਛਾ ਇਹ ਪੂਰੀ ਹੈਗੀ ਹੈ ਰਿਕਾਰਡਿੰਗ ਜਿਹੜੀ ਦਿਖਾਈ ਗਈ? ਇਹ ਸਿਰਫ ਮੈਂ 3-4 ਮਿੰਟ ਦੀ ਰਿਕਾਰਡਿੰਗ ਹੋਈ ਜੋ ਵੀ ਪੂਰੀ ਹੈਗੀ ਹੈ ਠੀਕ ਹੈ ਅਤੇ ਉਹਦੇ ਵਿੱਚ ਜਿਹੜੇ ਉਹ ਸੱਜਣ ਨਜ਼ਰ ਆ ਰਹੇ ਹੈ ਖਾਸ ਕਰਕੇ ਇੱਕ ਉਹ ਸਿਰ ਦੇ ਉੱਤੇ ਰੁਮਾਲ ਅੰਦਰ ਆ ਕੇ ਬਣ ਰਿਹਾ ਉਹ ਕੌਣ ਹੈ? ਉਹ ਹੈਗਾ ਰਣਬੀਰ ਸਿੰਘ ਦੀ ਸਾਂਢੂ ਸਾਹਿਬ ਦਾ ਮੁੰਡਾ ਨਿਰੰਕਪੁਰ ਤੋਂ ਉਹਦਾ ਪ੍ਰਿੰਸ ਦਾ ਨਾਂ ਹੈ ਜੀ ਜੋ ਉਹਨਾਂ ਦੇ ਪਰਿਵਾਰ ਦਾ ਆਪਣਾ ਬੱਚਾ ਹੈ ਨਾਲ ਉਹਦੇ ਬ੍ਰਦਰ ਦੇ ਬੱਚੇ ਨੇ ਆਪਣੇ ਸਾਰੇ ਮੈਂ ਕਹਿੰਦਾ ਵਾ ਆਪਾਂ ਛੋਟੇ ਛੋਟੇ ਬੱਚਿਆਂ ਨੂੰ ਜੰਗ ਲੜਕਿਆਂ ਨੂੰ ਲਿਆ ਕੇ ਲੜਾਈਆਂ ਦੇ ਵਿੱਚ ਇਨਵਾਲਵ ਕਰਨੇ ਆ ਜੇ ਮੈਂ ਪਿੱਛੇ ਬੈਕਗਰਾਊਂਡ ਲੈ ਕੇ ਜਾਵਾਂ ਰਣਬੀਰ ਸਿੰਘ ਦੇ ਬੱਚਿਆਂ ਨੂੰ ਐਕਚੁਅਲੀ ਮੈਂ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ 3 ਸਕੂਲਾਂ 'ਚੋਂ ਕੱਢਿਆ ਗਿਆ ਜਿਹੜਾ ਕਿ ਹੁਣ ਜਾ ਕੇ ਉਹਦੇ ਨਾਲ ਸਾਡਾ ਕੋਈ ਤਲਕ ਨਹੀਂ ਉਹ ਨਹੀਂ ਗੱਲ ਤਾਂ ਜਿਹੜਾ ਮੁੱਦਾ ਹੈ ਜਿਹੜਾ ਮਸਲਾ ਹੈ ਸੋ ਇਸ ਨੂੰ ਸਰ ਗੁਰਚਰਨ ਸਿੰਘ ਜੀ ਤੁਸੀਂ ਸੀਨੀਅਰ ਮੈਂਬਰ ਹੋ ਕਿ ਇਹ ਜਿਹੜੀ ਘਟਨਾ ਵਾਪਰੀ ਹੈ ਇਸ ਨੂੰ ਦੁਬਾਰਾ ਇਹਦੀ ਰੈਕਰੈਂਸ ਨਾ ਹੋਏ ਕਦੀ ਦੁਬਾਰਾ ਨਾ ਹੋਏ ਇਸ ਦੇ ਲਈ ਤੁਸੀਂ ਕੀ ਉਪਰਾਲਾ ਕਰ ਸਕਦੇ ਹੋ ਅਤੇ ਕੀ ਕਰੋਗੇ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਸਿੱਖ ਜਗਤ ਨੂੰ ਇਸ ਗੱਲ ਦੀ ਮਾਫ਼ੀ ਮੰਗਣਾ ਕਿ ਜਿਹੜੀ ਘਟਨਾ ਵਾਪਰੀ ਹੈ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿਆਂ ਜੋ ਤੁਸੀਂ ਪ੍ਰਧਾਨ ਸਾਹਿਬ ਨੂੰ ਪੁੱਛਿਆ ਸੀ ਕਿ ਕੋਈ ਉਪਰਾਲਾ ਕੀਤਾ ਗਿਆ ਇਸ ਲੜਾਈ ਨੂੰ ਰੋਕਣ 'ਤੇ ਉਹਨਾਂ ਨੇ ਸ਼ਾਇਦ ਮੈਨਸ਼ਨ ਨਹੀਂ ਕੀਤਾ। ਅਸੀਂ ਤੁਹਾਨੂੰ ਦੱਸ ਦਈਏ ਕੁਛ 4 ਸੱਜਣ ਸਾਡੇ ਕੋਲ ਜਦੋਂ ਇੱਕ ਇਹ ਘਟਨਾ 23 ਜਨਵਰੀ ਨੂੰ ਵਾਪਰੀ ਸੀ ਉਦੋਂ ਵੀ ਲੜਾਈ ਹੋਈ ਕਾਫੀ ਪਰ ਇਸ ਤਰ੍ਹਾਂ ਦੀ ਨਹੀਂ ਤਾਂ ਉਸ ਤੋਂ ਬਾਅਦ ਉਹਨਾਂ ਸੱਜਣਾਂ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਵਿਸਾਖੀ ਸ਼ਾਨੋ ਸ਼ੌਕਤ ਨਾਲ ਮਨਾ ਲਈਏ ਖਾਲਸੇ ਦਾ ਜਨਮ ਦਿਹਾੜਾ ਹੈ ਉਸ ਤੋਂ ਬਾਅਦ 5-5 ਬੰਦੇ ਜਾਂ 10-10 ਬੰਦੇ ਬੈਠ ਜਾਂਗੇ ਅਤੇ ਜੋ ਵੀ ਫੈਸਲਾ ਚੰਗਾ ਲੱਗੇਗਾ ਉਹਨਾਂ ਨੂੰ ਕਰ ਲਾਂਗੇ ਲੇਕਿਨ ਇਸ ਤੱਕ ਉਹਨਾਂ ਨੇ ਨੌਬਤ ਨਹੀਂ ਆਉਣ ਦਿੱਤੀ। ਦੂਸਰੀ ਗੱਲ ਜਿਹੜੀ ਤੁਸੀਂ ਪ੍ਰਧਾਨ ਸਾਹਿਬ ਨੇ ਦੱਸਿਆ ਨਹੀਂ ਰੀਕਗਨਾਈਜ਼ ਨਹੀਂ ਕੀਤੇ ਇਹਨਾਂ ਨੇ ਬੰਦੇ ਜੋ ਜਿਸ ਤਰ੍ਹਾਂ ਗਰੁੱਪ ਆ ਰਿਹਾ ਜੋ ਬੰਦਾ ਬੱਚਾ ਰੁਮਾਲ ਬਣ ਰਿਹਾ ਉਹ ਰਘਬੀਰ ਸਿੰਘ ਦੀ ਸਾਲੀ ਦਾ ਮੁੰਡਾ ਹੈ ਉਸਦਾ ਨਾਂ ਪ੍ਰਿੰਸ ਹੈ ਉਸ ਦੇ ਨਾਲ ਹੀ ਰਘਬੀਰ ਸਿੰਘ ਦੇ ਭਰਾ ਬਲਵਿੰਦਰ ਸਿੰਘ ਹੈ ਉਸ ਦੇ ਲੈਫਟ ਸਾਈਡ 'ਤੇ ਬਲਵਿੰਦਰ ਸਿੰਘ ਦਾ ਲੜਕਾ ਹਰਪ੍ਰੀਤ ਸਿੰਘ ਹੈ ਉਸ ਦੇ ਅੱਗੇ ਲੈਫਟ ਸਾਈਡ 'ਤੇ ਰਘਬੀਰ ਸਿੰਘ ਦਾ ਮੁੰਡਾ ਹੈ ਔਰ ਉਸ ਦੇ ਅੱਗੇ ਲੈਫਟ ਸਾਈਡ 'ਤੇ ਸੁਖਜਿੰਦਰ ਸਿੰਘ T2 ਰਘਬੀਰ ਸਿੰਘ ਦਾ ਭਰਾ ਹੈ ਜੋ ਸਾਧ ਸੰਗਤ ਜੋ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਜੋ ਮਤਲਬ ਪੂਰੇ ਜੋਸ਼ਾਂ ਦੇ ਨਾਲ ਆਏ ਨੇ ਆਉਂਦੇ ਹੀ ਰਘਬੀਰ ਸਿੰਘ ਭਰਾ ਦੇ ਭਰਾ ਬਲਵਿੰਦਰ ਸਿੰਘ ਨੇ ਰਾਗੀ ਸਿੰਘਾਂ ਦੇ ਗੂੰ ਮੈਕ ਚੱਕਿਆ ਔਰ ਲੜਾਈ ਸ਼ੁਰੂ ਕਰ ਦਿੱਤੀ ਔਰ ਜਿਹੜੀ ਗੱਲ ਤੁਸੀਂ ਕਰਦੇ ਹੋ ਇਹਨੂੰ ਰੋਕਣ ਦੇ ਸੁਝਾਅ ਜ਼ਰੂਰ ਨੇ ਹੁਣ ਵੀ ਦਿੱਤੇ ਗਏ ਨੇ ਕੱਲ੍ਹ ਨੂੰ ਕਮਿਊਨਿਟੀ ਦੇ ਜਿੰਨੇ ਵੀ ਇੱਥੇ ਗੁਰਦੁਆਰੇ ਨੇ ਉਹਨਾਂ ਦੇ ਮੈਸੇਜ ਆਏ ਨੇ ਉਸ ਉਹਨਾਂ ਦੇ ਸੀਨੀਅਰ ਮੈਂਬਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਔਰ ਅਸੀਂ ਚਾਹੁੰਦੇ ਹਾਂ ਕਿ ਇਸ ਦਾ ਜਿਹੜਾ ਹੱਲ ਜਿਹੜਾ ਉਹ ਨਿਕਲ ਜਾਏ ਕਿਉਂਕਿ ਜੋ ਕੁਛ ਐਤਵਾਰ ਹੋਇਆ ਉਹ ਬਹੁਤ ਹੀ ਸ਼ਰਮਨਾਕ ਹੈ ਔਰ ਉਸ ਦੇ ਵਿੱਚ ਬਹੁਤ 11 ਬੰਦੇ ਹਰਟ ਹੋਏ ਨੇ ਕੁਛ ਵੀ ਹੋ ਸਕਦਾ ਸੀ ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਪੁਲਿਸ ਉਹਦੇ ਵਿੱਚ ਬਹੁਤ ਜ਼ਿਆਦਾ ਇਨਵਾਲਵ ਹੈ ਪੁਲਿਸ ਜੌਨ ਮਕੇਲ
ਉਹਨਾਂ ਦੇ ਇੰਟਰ ਹੋਣ ਤੋਂ ਪਹਿਲਾਂ ਸਾਡੇ ਕੋਲ ਆਇਆ ਵੀ ਆ ਔਰ ਕੁਛ ਕਮਿਊਨਿਟੀ ਦੇ ਮੈਂਬਰ ਵੀ ਬਾਹਰੋਂ ਆਏ ਨੇ। ਸਾਨੂੰ ਉਹਨਾਂ ਨੇ ਸਿਰਫ ਇਹੋ ਰਿਕੁਐਸਟ ਕੀਤੀ ਸੀ ਕਿ ਅੰਦਰ ਇਹਨਾਂ ਨੇ ਬੈਠਣਾ ਅਤੇ ਕੀਰਤਨ ਸੁਣਨਾ ਸ਼ਾਂਤੀਪੂਰਨ। ਅਸੀਂ ਕਿਹਾ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਮੈਂ ਜਰਨੈਲ ਸਿੰਘ ਪ੍ਰਧਾਨ ਦੇ ਨਾਲ ਬੈਠਾ ਹੋਇਆ ਸੀ। ਪਰ ਕੁਲਵੀਰ ਸਿੰਘ ਜੀ, ਜਿਵੇਂ ਤੁਸੀਂ ਵੀ ਅਤੇ ਪ੍ਰਧਾਨ ਸਾਹਿਬ ਨੇ ਵੀ, ਸਰ ਗੁਰਚਰਨ ਸਿੰਘ ਨੇ ਵੀ ਬਾਰ ਬਾਰ ਇੱਕ ਗੱਲ ਕਹੀ ਹੈ, ਅਸੀਂ ਮਾਫ਼ੀ ਮੰਗਦੇ ਹਾਂ। ਇੱਕ ਪਸ਼ਚਾਤਾਪ ਹੈ, ਇੱਕ ਅਹਿਸਾਸ ਹੈ ਕਿ ਗਲਤੀ ਹੋਈ ਹੈ ਜਾਂ ਕੁਤਾਹੀ ਹੋਈ ਹੈ। ਇਹਦੇ ਵਿੱਚ ਮਾਫ਼ੀ ਕੌਣ ਦੇ ਸਕਦਾ? ਗੁਰੂ ਗ੍ਰੰਥ ਸਾਹਿਬ ਦੀ ਹੋਈ ਨਿਰਾਦਰੀ ਦੀ ਅਗਰ ਹੋਈ ਤਾਂ ਸਾਂਝੇ ਤੌਰ 'ਤੇ ਹੈ, ਸਾਰੀ ਹੋਈ ਹੈ, ਇਹਦੇ ਲਈ ਹਰ ਕੋਈ ਜ਼ਿੰਮੇਵਾਰ ਹੈ, ਪਰ ਇਸ ਦੇ ਲਈ ਕਿਹੜਾ ਕਿਹੜਾ ਫੋਰਮ ਹੈ ਜਿੱਥੇ ਕੋਈ ਮਾਫ਼ੀ ਦੇ ਸਕਦਾ? ਕੀ ਇਹਦੀ ਮਾਫ਼ੀ ਹੋ ਸਕਦੀ ਹੈ? ਕੀ ਇਹਦਾ ਕੋਈ ਹੈ ਐਸਾ ਫੋਰਮ? ਇਤਨੀ ਵੱਡੀ ਨਿਰਾਦਰੀ ਗੁਰੂ ਗ੍ਰੰਥ ਸਾਹਿਬ ਦੀ, ਸਾਰੀ ਸੰਗਤ ਨੂੰ ਔਰ ਸਾਰਾ ਕੁਛ ਜੋ ਪੂਰੀ ਕੌਮ ਨੂੰ ਸ਼ਰਮਸਾਰ ਕਰ ਦੇਣਾ, ਔਰ ਫਿਰ ਇਸ ਦੇ ਵਿੱਚ ਸਭ ਤੋਂ ਜਿਹੜਾ ਨੁਕਸਾਨ ਇਹ ਹੈ ਕਿ ਪੂਰੀ ਦੀ ਪੂਰੀ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਉਸਨੂੰ ਉਪਰਾਮਤਾ ਵੱਲ ਤੱਕ ਦੇਣਾ, ਕੀ ਇਸ ਦਾ ਕੋਈ ਪਸ਼ਚਾਤਾਪ ਹੋ ਸਕਦਾ? ਦੇਖੋ ਜੀ, ਇਹਦਾ ਪਸ਼ਚਾਤਾਪ ਤਾਂ ਬਹੁਤ ਵੱਡਾ ਹੈ ਕਿ ਕਿਸ ਤਰ੍ਹਾਂ ਹਜੂਮ ਆਇਆ। ਮੈਂ ਤਾਂ ਕਹਾਂਗਾ ਕਿ ਜੋ ਵੀ ਇਸ ਲੜਾਈ 'ਚ ਜਿੰਨੇ ਬੰਦੇ ਇਨਵੋਲਵ ਹਨ, ਇਹ ਗੁਰੂ ਦੀ ਹਜ਼ੂਰੀ ਜਾ ਕੇ ਸਭ ਤੋਂ ਪਹਿਲਾਂ ਸਾਹਿਬ ਗੁਰੂ ਗ੍ਰੰਥ ਸਾਹਿਬ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਤੋਂ ਅਤੇ ਸੰਗਤਾਂ ਤੋਂ ਮਾਫ਼ੀ ਮੰਗਾਂ। ਅਤੇ ਇਹ ਤਾਂ ਇੱਕ ਛੋਟੀ ਜਿਹੀ ਗੱਲ, ਪਰ ਕੀ ਇਹ ਸਾਰੇ ਜਿਹੜੇ ਵੀ ਬੰਦੇ ਇਨਵੋਲਵ ਹੈ, ਕੀ ਉਹਨਾਂ ਨੂੰ ਕਿਸੇ ਵੀ ਰੂਪ ਵਿੱਚ ਪ੍ਰਬੰਧਕ ਹੋਣ ਦਾ ਹੱਕ ਹੈ? ਮੇਰਾ ਤਾਂ ਖਿਆਲ ਹੈ ਕਿ ਜਿਹੜੇ ਬੰਦੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਨਹੀਂ ਹੱਕ ਹੈ, ਕਿਸੇ ਨੂੰ ਜੋ ਵੀ ਇਹਦੇ ਲਈ, ਭਾਵੇਂ ਕੋਈ ਵੀ ਦੋਸ਼ੀ ਹੋਵੇ, ਜਿਹੜਾ ਵੀ ਦੋਸ਼ੀ ਹੋਵੇ, ਜਿਹੜਾ ਭਾਵੇਂ ਉਹਦੇ 'ਚ ਕਰ ਰਿਹਾ ਜਾਂ ਉਸਨੂੰ ਰੋਕਣ 'ਚ ਅਸਮਰਥ ਹੈ। ਹਾਂਜੀ, ਪ੍ਰਬੰਧਕ ਅਗਰ ਮੈਂ ਮੈਨੇਜਮੈਂਟ ਦੇ ਵਿੱਚ ਰੋਕਣ 'ਚ ਸਮਰਥ ਹਾਂ, ਮੇਰੀ ਮਿਸਮੈਨੇਜਮੈਂਟ ਕਹਿ ਲਓ ਜਾਂ ਮੇਰੀ ਅਸਮਰਥਤਾ, ਫਿਰ ਕੀ ਮੈਨੂੰ ਵੀ ਹੱਕ ਹੈ ਕਿ ਮੈਂ ਉਹਦਾ ਪ੍ਰਬੰਧਕ ਰਹਾਂ? ਪ੍ਰਧਾਨ ਸਾਹਿਬ, ਤੁਹਾਡਾ ਕੀ ਵਿਚਾਰ? ਦੇਖੋ ਜੀ, ਇਹ ਜਿਹੜਾ ਆਪਣੇ ਤੁਹਾਡਾ ਬੜਾ ਵਧੀਆ ਸਵਾਲ ਹੈ ਜੀ। ਜਦੋਂ ਅਸੀਂ ਕੋਈ ਜ਼ਿੰਮੇਵਾਰ ਬੰਦੇ ਗਲਤੀਆਂ ਕਰਨੇ ਹਾਂ, ਠੀਕ ਗਰੁੱਪ ਭਾਜੀ ਸਾਡੇ ਵਿੱਚ ਸਾਰਿਆਂ ਵਿੱਚ ਹੁੰਦੀ, ਕਈ ਵਾਰੀ ਹਉਮੈ ਵੀ ਹੁੰਦੀ, ਕਈ ਵਾਰੀ ਇਨਸਾਨ ਕੋਲ ਗਲਤੀ ਹੋ ਜਾਂਦੀ ਹੈ, ਪਰ ਸਾਨੂੰ ਐਡੀ ਡੂੰਘਾਈ ਤੱਕ ਨਹੀਂ ਜਾਣਾ ਚਾਹੀਦਾ ਕਿ ਜਿਹੜਾ ਕਿ ਤੁਸੀਂ ਆਪਣਾ ਗੁਰੂ ਘਰ ਦੇ ਸੰਗਤ ਦੇ ਵਿੱਚ ਆਪਾਂ ਗੁਰੂ ਮਹਾਰਾਜ ਦੇ ਕੋਲ ਸਾਨੂੰ ਸਿਰ ਨਿਵਾਂ ਚੁਕਾਉਣਾ ਪਵੇ। ਜਿਵੇਂ ਕਿ ਅਸੀਂ ਹੁਣ ਗੱਲ ਕਰਦੇ ਪਏ ਸੀ ਗੁਰਮੇਸ਼ ਸਿੰਘ ਅੱਗੇ, ਮੈਂ ਸੁਣਦਾ ਪਿਆ ਗੱਲ ਸਰਦਾਰ ਗੁਰਮੇਸ਼ ਸਿੰਘ ਦੀ, ਉਹ ਇਸ ਤਰ੍ਹਾਂ ਹੁਣ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ, ਤੁਸੀਂ ਸਿਰਫ 10 ਸੈਕਿੰਡ ਦੇ ਵਿੱਚ, ਸਿਰਫ 10 ਸੈਕਿੰਡ 'ਚ ਆਪਣੀ ਗੱਲ ਨੂੰ ਮੁਕੰਮਲ ਕਰੋ ਕਿ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤ ਨੂੰ ਔਰ ਕੀ ਇਹਦੇ ਲਈ ਹੋਣਾ ਚਾਹੀਦਾ। 10 ਸੈਕਿੰਡ 'ਚ ਤੁਸੀਂ ਤਿੰਨੋਂ, 10 ਸੈਕਿੰਡ ਤੁਸੀਂ ਪਹਿਲਾਂ ਪ੍ਰਧਾਨ ਸਾਹਿਬ ਜੀ। ਸੰਗਤ ਨੂੰ ਮੈਂ ਇਹੋ ਮੈਸੇਜ ਸਾਰਿਆਂ ਦੇਵਾਂਗਾ, ਦੇਖੋ ਆਪਾਂ ਬਾਹਰ ਵਿਦੇਸ਼ਾਂ ਦੇ ਵਿੱਚ ਆਏ ਹਾਂ, ਦੇਸ਼ ਨੂੰ ਛੱਡ ਕੇ ਆਪਾਂ ਗੋਰਿਆਂ ਦੇ ਮੁਲਕ 'ਚ ਪੈਸਾ ਕਮਾਉਣ ਵਾਸਤੇ, ਰੋਜ਼ੀ ਰੋਟੀ ਵਾਸਤੇ ਆ ਕੇ ਬੜੇ ਬੜੇ ਵੱਡੇ ਕਾਰੋਬਾਰ ਵੀ ਕਰ ਲਏ ਹਨ, ਗੁਰੂ ਘਰ ਵੀ ਬੜੇ ਬੜੇ ਵੱਡੇ ਵੱਡੇ ਬਣਾ ਲਏ ਹਨ, ਅਸੀਂ ਅੰਮ੍ਰਿਤਧਾਰੀ ਵੀ ਕਹਿੰਦੇ ਹਾਂ ਅਸੀਂ ਬੜੇ ਬੜੇ ਹੋ ਗਏ ਹਾਂ, ਪਰ ਸਹੀ ਹੈ ਜੀ ਗੁਰੂ ਦੇ ਰਸਤਿਆਂ 'ਤੇ ਚੱਲਣਾ ਸਾਨੂੰ ਨਹੀਂ ਆਇਆ। ਮੈਂ ਸਾਰਿਆਂ ਨੂੰ ਕਹਾਂਗਾ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਰੇ ਗੁਰੂ ਘਰ ਨਾਲ ਜੁੜਨ ਅਤੇ ਗੁਰੂ ਮਹਾਰਾਜ ਦੀ ਸਵਾਤ ਨਾਲ ਚੱਲ ਸਕਣ। ਤੁਸੀਂ ਕੀ ਕਹਿਣਾ ਚਾਹੋ? ਮੈਂ ਤਾਂ ਇਹੋ ਕਹਿਣਾ ਚਾਹੁੰਦਾ ਕਿ ਸਾਨੂੰ ਸਭ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕ ਕੇ ਗੁਰੂ ਦੀ ਮੱਤ ਲੈਣੀ ਚਾਹੀਦੀ ਹੈ। ਅਗਰ ਕੋਈ ਗੱਲ ਹੈ ਤਾਂ ਥੋੜ੍ਹਾ ਹੌਂਸਲਾ ਕਰ ਲੈਣਾ ਚਾਹੀਦਾ ਹੈ, ਜਿਸ ਤਰ੍ਹਾਂ ਕੇਸ ਕੋਰਟ ਦੇ ਵਿੱਚ ਹੈ, ਕੋਈ ਐਡੀ ਵੱਡੀ ਗੱਲ ਨਹੀਂ, ਇੱਕ ਹਫ਼ਤੇ ਨੂੰ ਦੋ ਹਫ਼ਤੇ ਨੂੰ ਡਿਸੀਜਨ ਆ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਮੈਂ ਤਾਂ ਇਹੋ ਹੀ ਚਾਹਾਂਗਾ ਕਿ ਜਿਸ ਤਰ੍ਹਾਂ ਵੀ ਹੋ ਸਕੇ ਬੈਠ ਕੇ ਇਸ ਮਸਲੇ ਨੂੰ ਹੱਲ ਕਰ ਲੈਣਾ ਚਾਹੀਦਾ ਹੈ, ਇਸ ਨੂੰ ਇਸ ਤੋਂ ਅੱਗੇ ਨਹੀਂ ਵਧਣਾ ਚਾਹੀਦਾ। ਇਹ ਬਹੁਤ ਲੋਕਾਂ ਦੇ ਬੱਚੇ ਹਾਇਰ ਕਰਕੇ ਲਿਆਉਣੇ ਅਤੇ ਇਹ ਲੜਾਈ ਕਰਨੀ, ਕਿਸੇ ਦਾ ਨੁਕਸਾਨ ਹੋ ਸਕਦਾ, ਪਰ ਜਦੋਂ ਨੁਕਸਾਨ ਜਿਹਦਾ ਹੋਣਾ ਉਸ ਨੂੰ ਪਤਾ ਹੁੰਦਾ। ਮੈਂ ਇਹੋ ਹੀ ਉਹਨਾਂ ਨੂੰ ਵੀ ਸਾਰੀ ਸੰਗਤ ਨੂੰ ਵੀ ਬੇਨਤੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਦਰਸ਼ਕੋ, ਇਹ ਬਹੁਤ ਹੀ ਗੰਭੀਰ ਮੁੱਦਾ ਸੀ, ਔਰ ਜਿਹੜਾ ਕਿ ਜਿਵੇਂ ਕਿਹਾ ਜਾਂਦਾ ਹੈ ਕਿ ਲਮਹੋਂ ਨੇ ਖਤਾ ਕੀ ਹੈ ਸਦੀਆਂ ਨੇ ਸਜ਼ਾ ਪਾਈ ਹੈ, ਇਹ ਕੋਈ ਦੁੱਖ ਇਹ ਦਰਦ ਛੇਤੀ ਮਿਟਣ ਵਾਲਾ ਨਹੀਂ, ਪਰ ਇਸ ਤੋਂ ਇੱਕ ਸਬਕ ਜ਼ਰੂਰ ਸਾਹਮਣੇ ਆਉਂਦਾ ਹੈ, ਇੱਕ ਹੋਰ ਉਪਰਾਲਾ ਸਾਹਮਣੇ ਆਉਂਦਾ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਜਾਣ ਕਰਕੇ, ਸਾਰੇ ਦੇ ਸਾਰੇ ਸੈਂਟਰਲਾਈਜ਼ਡ ਪ੍ਰਬੰਧ ਹੋ ਜਾਣ ਕਰਕੇ ਆਮ ਗੁਰਦੁਆਰੇ ਵਿੱਚ ਝਗੜਾ ਨਹੀਂ। ਜੇਕਰ ਕਿਧਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਹੁੰਦੀ, ਕੇਂਦਰੀ ਸੰਸਥਾ ਨਾ ਹੁੰਦੀ, ਤਾਂ ਹਰ ਪਿੰਡ, ਹਰ ਸ਼ਹਿਰ, ਹਰ ਗੁਰਦੁਆਰੇ ਦੇ ਵਿੱਚ, ਜਿੱਥੇ ਵੀ ਇਤਿਹਾਸਕ ਗੁਰਦੁਆਰਾ ਹੈ, ਇਸ ਤੋਂ ਵੀ ਬਦਤਰ ਹਾਲਤ ਹੋਣੀ ਸੀ। ਕੀ ਸਾਨੂੰ ਬਾਹਰ ਬੈਠਿਆਂ ਨੂੰ ਕੋਈ ਇਸ ਤਰ੍ਹਾਂ ਦਾ ਉਪਰਾਲਾ ਗੰਭੀਰਤਾ ਨਾਲ ਸੋਚਣ ਦੀ ਲੋੜ ਨਹੀਂ ਕਿ ਕੋਈ ਨਾ ਕੋਈ ਗੁਰਦੁਆਰਾ ਸਾਹਿਬਾਨ ਦੀ ਜਿਹੜੀ ਸੈਂਟਰਲਾਈਜ਼ਡ ਕਮੇਟੀ ਬਣੇ,
ਤਾਂ ਕਿ ਉਹ ਇਸ ਦੇ ਪ੍ਰਬੰਧ ਦੀ ਇਕਸਾਰਤਾ ਲਿਆ ਸਕੇ ਔਰ ਜਿਹੜੇ ਘਰ ਘਰ ਜਗ੍ਹਾ ਜਗ੍ਹਾ ਹਰ ਗੁਰਦੁਆਰੇ ਦੇ ਪ੍ਰਬੰਧਕ ਮਾਲਕ ਬਣ ਜਾਂਦੇ ਹਨ, ਜਿਵੇਂ ਫਿਰ ਦਰਸ਼ਨ ਸਿੰਘ ਅਵਾਰਾ ਨੇ ਕਿਹਾ ਸੀ, ਚੱਲ ਮਨਾ ਚੱਲ ਉੱਠ ਚੱਲ ਇੱਥੋਂ ਕੱਛ 'ਚ ਬਾਹਰ ਮੁਸੱਲਾ ਹੋਏ ਕਿਉਂਕਿ ਇੱਥੇ ਮਸਜਿਦ ਦਾ ਮਾਲਕ ਹੈ ਬਣਿਆ ਮੁੱਲਾ ਹੋਏ। ਇਹ ਜਿਹੜੀਆਂ ਝਗੜੇ ਨਿੱਜੀ ਝਗੜੇ, ਪਰ ਅਸੀਂ ਨਿਰਾਦਰੀ ਗੁਰੂ ਗ੍ਰੰਥ ਸਾਹਿਬ ਦੀ ਕਰਦੇ ਹਾਂ, ਸਾਰੇ ਭਵਿੱਖ ਦੀ ਕਰਦੇ ਹਾਂ ਔਰ ਸਾਰੇ ਭਵਿੱਖ ਨੂੰ ਅਸੀਂ ਦਾਅ 'ਤੇ ਲਾਉਂਦੇ ਹਾਂ। ਇਹ ਬਹੁਤ ਗੰਭੀਰ ਮੁੱਦਾ ਹੈ, ਅਸੀਂ ਤੁਹਾਡੇ ਵਿਚਾਰ ਲੈਣੇ ਸੀ ਪਰ ਸਮੇਂ ਦੀ ਮਜਬੂਰੀ ਕਰਕੇ ਨਹੀਂ ਲੈ ਸਕੇ। ਤੁਸੀਂ ਸਾਨੂੰ ਜ਼ਰੂਰ ਇਸ ਗੰਭੀਰ ਮੁੱਦੇ ਦੇ ਉੱਤੇ info@jaspunjabi.com ਜਾਂ lamba@jaspunjabi.com ਦੇ ਉੱਤੇ ਜ਼ਰੂਰ ਆਪਣੇ ਵਿਚਾਰ ਈਮੇਲ ਕਰੋ। ਅਸੀਂ ਮੁੜ ਹਾਜ਼ਰ ਹੋਵਾਂਗੇ ਇੱਕ ਹੋਰ ਮੁੱਦਾ ਲੈ ਕੇ ਕੱਲ੍ਹ ਸ਼ਾਮ ਨੂੰ 8:30 ਈਸਟਰਨ ਟਾਈਮ। ਤਦ ਤੱਕ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਔਰ ਆਏ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।